हरजिंदर जीत सिंह मान दी का पुस्तक है मन अटकिया बेपरवाह दे नाल। पहली कविता है ख्याल। नीर सी कोई जो वगदा रहा, परछावां सी कोई जो ढलदा रहा। उस दी दरगाह दा सी चिराग कोई जो हवा दे बुझाण ते भी बलदा रहा। जे रुकदा तां मुस्कौण दा डर सी, तापमान वलों सुकौण दा डर सी। मैं चाहुंदा सी खुदकुशी करनी च सागर दे, पर डूबिया ना उहने ते मैं तरदा रहा। उरादा सी जां कृष्ण सी, उत्तर सी जां प्रश्न सी। डरदा सी कि उह नीर ना बन जे, बस दिल विच होके ਭਰਦਾ ਰਿਹਾ। ਕਈਆਂ ਨੇ ਮੈਨੂੰ ਉਹਦੇ ਚਿਹਰੇ ਤੋਂ ਪੜ੍ਹਿਆ, ਤਾਂ ਹਰ ਸ਼ਖਸ ਆਪਣੇ ਆਪ ਨਾਲ ਲੜਿਆ। ਮੈਂ ਤਾਂ ਬਸ ਖਿਆਲ ਸੀ ਉਸਦਾ, ਉਹਦੇ ਅੰਦਰ ਜੰਮਦਾ ਤੇ ਮਰਦਾ ਰਿਹਾ। ਮੈਂ ਤੇ ਬਸ ਖਿਆਲ ਸੀ ਉਸਦਾ, ਉਸਦੇ ਅੰਦਰ ਜੰਮਦਾ ਤੇ ਮਰਦਾ ਰਿਹਾ। ਧੰਨਵਾਦ। ਅਗਲੀ ਕਵਿਤਾ ਹੈ ਵਫਾ। ਮੈਂ ਲੜਿਆ ਬੜਾ ਆਪਣੀ ਨਫਸ ਨਾਲ, ਆਪਣੀ ਕਲਮ ਨਾਲ ਲਿਖੇ ਹਰ ਲਫਜ਼ ਨਾਲ। ਉਹ ਗਈ ਮੈਥੋਂ ਦੂਰ, ਇਹ ਵੀ ਮੇਰਾ ਹੀ ਕਸੂਰ। ਮੈਂ ਲੜਿਆ ਅੱਜ ਆਪਣੇ ਰੱਬ ਨਾਲ। ਕਿੰਨੇ ਲੋਕ ਆਏ ਤੇ ਕਿੰਨੇ ਰੁਕ ਗਏ, ਕਿੰਨੇ ਹੰਝੂ ਖਾਕ ਵਿੱਚ, ਕਿੰਨੇ ਗੱਲਾਂ ਉੱਤੇ ਸੁੱਕ ਗਈ। ਮੈਂ ਕਿਹਾ ਮੇਰੇ ਤੋਂ ਹੋਣੀ ਨਹੀਂ ਵਫਾ, ਪਿਆਰ ਤਾਂ ਭਾਵੇਂ ਮੈਂ ਕਰਦਾ ਸੀ ਸਭ ਨਾਲ। ਖੋ ਕੇ ਮੈਂ ਸਭ ਸੋਚਾਂ, ਚਲੋ ਹੁਣ ਹੋਰ ਦੇਖਾਂ। ਖੋ ਕੇ ਮੈਂ ਸਭ ਸੋਚਾਂ, ਚਲੋ ਹੁਣ ਹੋਰ ਦੇਖਾਂ। ਰੁਕਿਆ ਸਾਂ ਯੁੱਗਾਂ ਤੋਂ, ਚਲੋ ਅੱਗੇ ਚੱਲ ਤੋਰ ਵੇਖਾਂ। ਮੁੱਦਤਾਂ ਤੋਂ ਠੰਡਾ ਪਿਆ ਸੀ ਤਨ ਮੇਰਾ, ਅੱਜ ਛੋ ਕੇ ਨਿੱਘਾ ਕਰ ਲਵਾਂ ਮਗਦੀ ਕੋਈ ਰੱਗ ਨਾਲ। ਧੰਨਵਾਦ। ਅਗਲੀ ਕਵਿਤਾ ਹੈ ਫਰਿਆਦ। ਹਰ ਰਾਤ ਦਿਨ ਹੋਵੇ ਕਵਿਤਾ, ਮੈਂ ਇਹੋ ਫਰਿਆਦ ਕਰਾਂ। ਹਰ ਰਾਤ ਦਿਨ ਹੋਵੇ ਕਵਿਤਾ, ਮੈਂ ਇਹੋ ਫਰਿਆਦ ਕਰਾਂ। ਤੇਰੇ ਜਿਹੀ ਹੋਵੇ ਕਵਿਤਾ, ਮੈਂ ਹਰ ਪਲ ਤੈਨੂੰ ਯਾਦ ਕਰਾਂ। ਮੈਂ ਹੋਵਾਂ ਕਹਾਣੀ ਤੇ ਤੂੰ ਹੁੰਗਾਰਾ, ਹੂੰ ਜਿਹਾ ਤੂੰ ਆਖੇ ਵਾਹ ਵਾਹ ਤੇ ਮੈਂ ਅੱਗੇ ਇਰਸ਼ਾਦ ਕਰਾਂ। ਤੇਰੇ ਮੂੰਹੋਂ ਨਿਕਲਿਆ ਲਫਜ਼ ਮੇਰੀ ਕਵਿਤਾ ਦਾ ਹਰਫ ਹੋਵੇ। ਪੜ੍ਹ ਕੇ ਹਰ ਦਿਲ ਚੋਂ ਨਿਕਲੀ ਹੋਕਾ ਕੋਈ ਅਜਿਹਾ ਦਰਦ ਹੋਵੇ। ਬਿਰਹੋਂ ਦੇ ਬਸ ਆਸ਼ਿਕ ਹੀ ਜਿੱਥੇ ਮੇਰੇ ਯਾਰ ਵਸਣ। ਲੈ ਤੇਰੇ ਤੋਂ ਆਗਿਆ ਬਿਰਹੋਂ ਪੁਰੀ ਆਬਾਦ ਕਰਾਂ। ਹਰ ਆਸ਼ਿਕ ਦੇ ਦਿਲ ਵਿੱਚ ਕੋਈ ਦੀਵਾ ਜਗਣ ਲੱਗੇ, ਬਣ ਕੇ ਅੱਗ ਮੁਹੱਬਤ ਕੋਈ ਰਗਾਂ ਵਿੱਚ ਮਗਨ ਲੱਗੇ। ਰੂਹ ਬਣੀ ਹੈ ਰੂਹ ਦੇ ਤੇਲ ਹੈ ਖੂਨ ਮੇਰਾ। ਰੂਹ ਬਣੀ ਹੈ ਰੂਹ ਤੇ ਤੇਲ ਹੈ ਖੂਨ ਮੇਰਾ। ਤਨ ਜਾਲ ਕੇ ਆਪਣਾ ਮੈਂ ਖੁਦ ਨੂੰ ਚਿਰਾ ਕਰਾਂ। ਧੰਨਵਾਦ। ਅਗਲੀ ਕਵਿਤਾ ਪਰਵਾਨਾ। ਫਿਰਦਾ ਹਾਂ ਢੂੰਡਦਾ ਜ਼ਿੰਦਗੀ ਇਰਾਦਿਆਂ ਦੇ ਵਿੱਚ, ਕਿੰਨਾ ਕੁ ਹੈ ਸੱਚ ਤੇਰੇ ਵਾਅਦਿਆਂ ਦੇ ਵਿੱਚ। ਦਿਲ ਹੈ ਕਿਤਾਬ ਤੇਰੀਆਂ ਮੇਰੀਆਂ ਯਾਦਾਂ ਦੀ, ਤੂੰ ਦੱਸ ਜੋ ਰਹਿ ਗਈ ਮੈਂ ਲਿਖਵਾ ਦਿਆਂਗਾ ਵਿੱਚ। ਆਤਮਾ ਦਾ ਮਿਲਨ ਹੈ ਪਿਆਰ, ਕਾਮ ਤੋਂ ਕਿਤੇ ਉੱਚਾ ਹੈ ਪਿਆਰ। ਪਰ ਜੇ ਤੈਨੂੰ ਲੱਗੇ ਮਿਲਨ ਵਿੱਚ ਦੂਰੀ, ਖੂਨ ਦਾ ਕੱਲਾ ਕੱਲਾ ਕਤਰਾ ਰਲਾ ਦਿਆਂਗਾ ਵਿੱਚ। ਪਰ ਆਸ਼ਿਕ ਤਾਂ ਹੁੰਦੇ ਹਨ,
ਖੁਸ਼ਬੂ ਦੇ ਭੁੱਖੇ ਫੁੱਲਾਂ ਦੇ ਨਹੀਂ। ਫੁੱਲ ਮਰ ਜਾਂਦੇ ਹਨ ਪਰ ਖੁਸ਼ਬੂ ਨਹੀਂ। ਕੱਲਾ ਕੱਲਾ ਲਫ਼ਜ਼ ਹੈ, ਲਫ਼ਜ਼ ਏ ਤੇਰਾ ਖੁਸ਼ਬੂ ਸ਼ਾਇਰੀ ਦੀ, ਨਾਲ ਹੰਝੂਆਂ ਦੇ ਰਲਾ ਕੇ ਫੁੱਲ ਉਗਾ ਦਿਆਂਗਾ ਇੱਕ। ਪਰ ਪਤਾ ਨਹੀਂ ਕਿਉਂ ਤੂੰ ਹੀ ਮੇਰੀ ਇਬਾਦਤ ਏ, ਸ਼ਾਇਦ ਦਰਦ ਦੇਣਾ ਤੇਰੀ ਪੁਰਾਣੀ ਆਦਤ ਏ। ਇਹ ਨਾ ਸਮਝੇ ਡਰ ਜਾਵਾਂਗਾ ਹਿਜਰ ਦੀ ਭੱਠੀ ਤੋਂ, ਮੈਂ ਵੀ ਹਾਂ ਪਰਵਾਨਾ ਖੁਦ ਨੂੰ ਜਲਾ ਦਿਆਂਗਾ ਵਿੱਚ। ਧੰਨਵਾਦ। ਅਗਲੀ ਕਵਿਤਾ ਹੈ ਕਾਫਲਾ। ਕਿਸੇ ਪੀਰ ਦੇ ਦਰ ਤੋਂ ਮੰਗੀ ਦੁਆ, ਉਹ ਸੀ ਜਗ ਦੇ ਚਿਰਾਗਾਂ ਦਾ ਕਾਫਲਾ। ਕਿਸੇ ਪੀਰ ਦੇ ਦਰ ਤੋਂ ਮੰਗੀ ਦੁਆ, ਉਹ ਸੀ ਜਗ ਦੇ ਚਿਰਾਗਾਂ ਦਾ ਕਾਫਲਾ। ਭੁੱਲ ਯਾਦ ਜਿਹੀ ਕਵਿਤਾ ਮੇਰੀ, ਉਹ ਸੀ ਮੇਰੀਆਂ ਯਾਦਾਂ ਦਾ ਕਾਫਲਾ। ਫੁੱਲਾਂ ਤੋਂ ਵੀ ਸੋਹਣੀ ਤੇ ਖੁਸ਼ਬੂਦਾਰ, ਉਹ ਸੀ ਮਹਿਕ ਦੇ ਬਾਗਾਂ ਦਾ ਕਾਫਲਾ। ਉਸਦੇ ਬੋਲਿਆਂ ਸੁਰੀਲੇ ਗੀਤ ਬਣਦੇ, ਉਹ ਸੀ ਬੇਅੰਤ ਰਾਗਾਂ ਦਾ ਕਾਫਲਾ। ਅਜ਼ਲਾਂ ਤੁਸੀਂ ਸਹਿਕਦੇ ਮੇਰੇ ਹੋਠ ਉਹਦੀ ਛੋ, ਆਦਮ ਸੀ ਮੈਂ ਤੇ ਉਹ ਹਵਾਵਾਂ ਦਾ ਕਾਫਲਾ। ਹੋਇਆ ਅਨੁਵਾਦ ਉਹਦੀ ਗੱਲ ਦਾ ਤਾਂ ਬਣੀ ਗਜ਼ਲ, ਹੋਇਆ ਅਨੁਵਾਦ ਉਹਦੀ ਗੱਲ ਦਾ ਤਾਂ ਬਣੀ ਗਜ਼ਲ। ਕੈਸੀ ਸੀ ਉਹ ਕੁੜੀ ਆਵਾਜ਼ਾਂ ਦਾ ਕਾਫਲਾ। ਧੰਨਵਾਦ। ਅਗਲੀ ਕਵਿਤਾ ਹੈ ਅਕਸ। ਜੋ ਹੈ ਮੁਹੱਬਤ ਮੇਰੀ, ਉਹ ਸ਼ਖਸ ਕੌਣ ਹੈ? ਜੋ ਦਿਖਦਾ ਵਿੱਚ ਸ਼ੀਸ਼ੇ, ਉਹ ਅਕਸ ਕੌਣ ਹੈ? ਬਸ ਜ਼ਰੂਰਤ ਹੈ ਇੱਕ ਪੰਨੇ ਤੇ ਕਲਮ ਦੀ, ਉਹ ਆਪਣੇ ਆਪ ਵਹਿੰਦਾ ਨਕਸ਼ ਕੌਣ ਹੈ? ਹਕੀਕਤ ਹੈ ਜਾਂ ਖਾਬ ਕੋਈ, ਜ਼ਾਹਰ ਹੈ ਜਾਂ ਰਾਜ਼ ਕੋਈ, ਨਿਰਭੈ ਨਿਰਵੈਰ ਅਕਾਲ ਮੂਰਤ ਨਹੀਂ ਜਾਣਦਾ, ਉਹ ਨੇਕ ਬਖਤ ਕੌਣ ਹੈ? ਵਕਤ ਹੈ ਜਾਂ ਵਕਤ ਦਾ ਤਕਾਜ਼ਾ, ਰਕਤ ਹੈ ਜਾਂ ਰਕਤ ਦਾ ਤਕਾਜ਼ਾ, ਹਵਾ ਦੀ ਤਰ੍ਹਾਂ ਜੋ ਅੰਦਰ ਬਾਹਰ ਰੱਖਦਾ ਏ ਨਿੱਘਾ, ਇਹ ਤਪਸ਼ ਕੌਣ ਹੈ? ਹੈ ਕੋਈ ਆਪਣਾ ਜਾਂ ਪਰਾਇਆ, ਕੋਈ ਲੇਖਕ ਜਾਂ ਬਿਰ ਹੋਣ ਦਾ ਜਾਇਆ, ਢੂੰਡ ਰਹੀਆਂ ਹਨ ਨਜ਼ਮਾਂ ਤੇ ਗਜ਼ਲਾਂ, ਪਰ ਪਤਾ ਨਾ ਲੱਗਿਆ ਉਹ ਲਫ਼ਜ਼ ਕੌਣ ਹੈ? ਮੈਂ ਕਿਹਾ ਮੈਂ ਨਹੀਂ ਮੰਨਦਾ ਤੂੰ ਹੈ, ਮੇਰੇ ਵਿੱਚ ਵਸਦੀ ਰੂਹ ਹੈ। ਕਹਿੰਦੀ ਤੂੰ ਨਹੀਂ ਸੀ ਮੰਨਦਾ ਹੋਮੈ ਨੂੰ, ਪਰ ਜੋ ਬੋਲਦੀ ਏ ਮੈਂ, ਇਹ ਨਫਸ ਕੌਣ ਹੈ? ਅਗਲੀ ਕਵਿਤਾ ਹੈ ਪੰਜ ਆਬ। ਮੁਹੱਬਤ ਦਾ ਬੁਝਿਆ ਹੋਇਆ ਚਿਰਾਗ ਹਾਂ ਮੈਂ, ਬਹੁਤੇ ਸਮੇਂ ਤੋਂ ਪਈ ਬੰਦ ਪੁਰਾਣੀ ਕਿਤਾਬ ਹਾਂ ਮੈਂ। ਐਵੇਂ ਸੋਚਦੇ ਰਹੇ ਰਾਤ ਨੂੰ ਉਹਦੀ ਨੀਂਦ ਉਡਾ ਦੇਣੀ, ਪਰ ਉਹਨੇ ਸੁਬਾਹ ਉੱਠ ਹੱਸ ਕੇ ਕਿਹਾ ਕਿ ਖਾਬ ਹਾਂ ਮੈਂ। ਦਰਦ ਹਾਂ ਸ਼ਾਇਦ ਤਾਈਓ ਮੇਰੇ ਨਾਲ ਕੋਈ ਸੰਬੰਧ ਨਹੀਂ, ਜੋ ਮੰਜ਼ਿਲਾਂ ਦੇ ਵੱਲ ਜਾਵੇ ਮੈਂ ਉਹ ਪੰਧ ਨਹੀਂ। ਬਸ ਦੁੱਖਾਂ ਦੇ ਨੇ ਗੀਤ ਤੇ ਦੁੱਖਾਂ ਦੀ ਗਜ਼ਲ ਹੈ, ਦਰਦ ਨੀਰ ਹੋ ਕੇ ਸਾਥੀ ਮੇਰੇ ਵੈਰਾਗ ਹਾਂ ਮੈਂ। ਸੁਣਾਉਂਦੇ ਨੇ ਕਹਾਣੀ ਮੇਰੀ ਪਰ ਡਰਦੇ ਨੇੜੇ ਆਉਣ ਤੋਂ, ਸ਼ਾਂਤ ਹਾਂ ਜਾਂ ਗੁੱਸੇ ਪੁੱਛ ਰਹੇ ਨੇੜੇ ਲੰਘ ਰਹੀ ਪੌਣ ਤੋਂ, ਜਿਸ ਵਿੱਚ ਨੀਰ ਦੀਆਂ ਛੱਲਾਂ ਤੇ ਹੌਕਿਆਂ ਦੀ ਆਵਾਜ਼, ਜਿਹਨੇ ਡੋਬ ਦਿੱਤੀ ਸੋਹਣੀ ਬੇਦਰਦ ਚਨਾਬ ਹਾਂ ਮੈਂ।
ਜਦੋਂ ਪਤਾ ਲੱਗਾ ਕਿ ਮੈਂ ਪ੍ਰੇਮ ਹਾਂ, ਪਿਆਰ ਹਾਂ, ਤਾਂ ਮੇਰੇ ਟੁਕੜੇ ਕਰਕੇ ਮੈਨੂੰ ਖੂਹ ਵਿੱਚ ਪਾ ਦਿੱਤਾ। ਕਿਸੇ ਨਾ ਪਛਾਣੀਆਂ ਮੇਰੀਆਂ ਦਰਦ ਪਰੁਨੀਆਂ ਆਵਾਜ਼ਾਂ, ਅੱਜ ਵੀ ਹਾਂ ਤੜਫਦਾ, ਪੰਜ ਆਬ ਹਾਂ ਮੈਂ, ਅੱਜ ਵੀ ਹਾਂ ਤੜਫਦਾ, ਪੰਜ ਆਬ ਹਾਂ ਮੈਂ। ਧੰਨਵਾਦ। ਅਗਲੀ ਕਵਿਤਾ ਹੈ ਬੇਵਫਾਈ। ਸੁਣੇ ਬੜੇ ਵਫਾ ਤੇ ਬੇਵਫਾਈ ਦੇ ਕਿੱਸੇ, ਇੱਕ ਦੂਜੇ ਨੂੰ ਮਨਾਉਣਾ ਤੇ ਰਸਵਾਈ ਦੇ ਕਿੱਸੇ, ਤੈਨੂੰ ਖੁਦਾ ਮੰਨਿਆ ਤਾਂ ਤੂੰ ਇਨਕਾਰ ਕਰ ਦਿੱਤਾ, ਵਾਹ ਓਏ ਖੁਦਾ ਤੇਰੀ ਖੁਦਾਈ ਦੇ ਕਿੱਸੇ। ਉਸ ਤੋਂ ਹੱਲ ਨਾ ਹੋਇਆ ਮੈਂ ਐਸਾ ਸਵਾਲ ਬਣਿਆ, ਪਿਆਰ ਦੀ ਸੀ ਘਾਟ ਜਿਸ ਸਮੇਂ ਮੈਂ ਇਹ ਕਾਲ ਬਣਿਆ, ਉਸਦੇ ਨਾਂ ਦਾ ਸਾਹਿਤ ਹੰਝੂਆਂ 'ਚ ਰੁੜ ਗਿਆ, ਜੁਦਾਈ ਨੇ ਵੀ ਜੁਦਾ ਹੋ ਪੜ੍ਹੇ ਮੇਰੀ ਜੁਦਾਈ ਦੇ ਕਿੱਸੇ। ਕਿਉਂ ਮੇਰਾ ਰੋਣਾ ਮੇਰੇ ਹੌਕਿਆਂ ਲਈ ਸ਼ੋਰ ਬਣਿਆ, ਕਿਉਂ ਮੇਰਾ ਹਿਜ਼ਰ ਮੁਹੱਬਤ ਦੇ ਗਮ ਦਾ ਦੌਰ ਬਣਿਆ। ਜਾਣਦਾ ਸੀ ਉਸ ਜ਼ਹਿਰੀਲੀ ਨੂੰ ਪਰ ਮੇਰੇ ਹੋਠਾਂ ਨੇ ਚੁੰਮ ਲਿਆ, ਗਜ਼ਲਾਂ ਨੇ ਰੋ ਰੋ ਸੁਣਾਈ ਮੇਰੀ ਬੇਪਰਵਾਹੀ ਦੇ ਕਿੱਸੇ। ਮੇਰਾ ਜੋ ਹਿਜ਼ਰ ਸੀ ਸਭ ਲਫਜ਼ਾਂ ਨੇ ਲੈ ਲਿਆ, ਮੇਰਾ ਜੋ ਹਿਜ਼ਰ ਸੀ ਸਭ ਲਫਜ਼ਾਂ ਨੇ ਲੈ ਲਿਆ, ਮੈਂ ਹੋ ਗਿਆ ਹਾਂ ਚੁੱਪ ਇਹ ਸ਼ੋਰ ਗਲੀ 'ਚ ਪੈ ਗਿਆ, ਮੇਰੇ ਮਰਨ ਤੋਂ ਬਾਅਦ ਜਦ ਹੰਝੂ ਉਹਦੇ ਬੂਹੇ ਟੁੱਕੇ ਤਾਂ ਉਹਨੇ ਰੋ ਰੋ ਸੁਣਾਈ ਮੇਰੀ ਬੇਵਫਾਈ ਦੇ ਕਿੱਸੇ, ਤਾਂ ਉਹਨੇ ਰੋ ਰੋ ਸੁਣਾਈ ਮੇਰੀ ਬੇਵਫਾਈ ਦੇ ਕਿੱਸੇ। ਧੰਨਵਾਦ। ਅਗਲੀ ਕਵਿਤਾ ਹੈ ਸਜਦਾ। ਕਰਦਾ ਹਾਂ ਮੈਂ ਸਜਦਾ ਤੇਰੇ ਪਿੰਡ ਦੀਆਂ ਰਾਹਾਂ ਨੂੰ, ਲੈ ਘੋਲਦਾ ਵਿੱਚ ਸਾਹਾਂ ਇਹਦੀਆਂ ਸਾਫ ਹਵਾਵਾਂ ਨੂੰ, ਪੂੰਝ ਪੂੰਝ ਕੇ ਅੱਥਰੂ ਆਪਣੀ ਅੱਖ ਵਾਲੇ, ਕਰਦਾ ਪਿਆ ਤਲਾਸ਼ ਤੇਰੀਆਂ ਪਾਕ ਨਿਗਾਹਾਂ ਨੂੰ। ਮਿੱਟੀ ਇਹਦੀ ਛੋਹ ਕੇ ਤੇਰੀ ਛੋਹ ਨੂੰ ਯਾਦ ਕਰਾਂ, ਅਸਮਾਨ ਇਹਦੇ ਦੀ ਧੁੱਪ ਵਿੱਚ ਤੇਰੀ ਲੈ ਨੂੰ ਤੇਰੀ ਲੋਹ ਨੂੰ ਯਾਦ ਕਰਾਂ, ਵਿੱਚ ਬੇਲੀ ਕੋਈ ਮਾਹੀ ਚਾਰੇ ਮੱਝੀਆਂ ਗਾਈਆਂ ਇਸ ਤਰ੍ਹਾਂ, ਜਿਵੇਂ ਰਾਂਝਾ ਚਾਰੇ ਮੱਝੀਆਂ ਤੇ ਕਾਨ ਕੋਈ ਗਾਵਾਂ ਨੂੰ। ਥੋੜ੍ਹਾ ਗਿਆ ਸਾਂ ਅੱਗੇ ਤਾਂ ਰਲ ਕੇ ਕੁੜੀਆਂ ਗੁੱਡੀ ਫੂਕ ਰਹੀਆਂ, ਕਿੰਨੀਆਂ ਹੀ ਅਣਜੰਮੀਆਂ ਕੰਜਕਾਂ ਮੇਰੇ ਦਿਲ ਵਿੱਚ ਕੂਕ ਰਹੀਆਂ, ਖੌਰੇ ਜਨਮ ਜਨਮ ਦੇ ਚੱਕਰਾਂ ਤੋਂ ਨੇ ਮੁਕਤੀ ਸੋਚ ਰਹੀਆਂ, ਕਿਸ ਕੋਲ ਕਰ ਫਰਿਆਦ ਘਟਾਵਾਂ 84 ਲੱਖ ਸਜਾਵਾਂ ਨੂੰ। ਆਖਿਰ ਉਸ ਥਾਂ ਸੀਸ ਝੁਕਾਇਆ ਜਿੱਥੇ ਪਿਆਰ ਸੀ ਦਫਨ ਮੇਰਾ, ਹਰ ਇੱਕ ਗਜ਼ਲ ਤੇ ਗੀਤ ਜੋ ਲਿਖਿਆ ਉਹ ਸੀ ਕਫਨ ਮੇਰਾ, ਖਾਈਆਂ ਕਸਮਾਂ ਖੁਦ ਅਸਤਣ ਤੇ ਤੈਨੂੰ ਉਦੇ ਕਰਾਉਣ ਦੀਆਂ, ਜੋ ਤੇਰੀ ਜ਼ਿੰਦਗੀ ਬਣਨਗੀ ਕਰ ਕਬੂਲ ਮੇਰੇ ਅੰਤਿਮ ਸਾਹਾਂ ਨੂੰ, ਜੋ ਤੇਰੀ ਜ਼ਿੰਦਗੀ ਬਣਨਗੀ ਕਰ ਕਬੂਲ ਮੇਰੇ ਅੰਤਿਮ ਸਾਹਾਂ ਨੂੰ। ਧੰਨਵਾਦ। ਅਗਲੀ ਕਵਿਤਾ ਹੈ ਗਜ਼ਲ। ਮੈਂ ਕਿਹਾ ਮੈਂ ਤੇ ਤੂੰ ਗਜ਼ਲ ਤੇ ਬਿਰਹੂੰ, ਮੈਂ ਕਿਹਾ ਮੈਂ ਤੇ ਤੂੰ ਗਜ਼ਲ ਤੇ ਬਿਰਹੂੰ, ਤਾਂ ਕਹਿੰਦੀ ਪਿਆਰ ਬਾਕੀ ਏ, ਉਹ ਖੌਰੇ ਕਿਉਂ ਨਹੀਂ ਮੰਨਦੀ ਗੱਲ ਤਾਂ ਮੈਂ ਬਾਰ ਬਾਰ ਆਖੀ ਏ, ਕਰਾਂ ਕੀ ਮੈਂ ਜੋ ਇਹ ਸਾਬਤ ਕਰ ਦੇਵਾਂ, ਜਿਵੇਂ ਉਹ ਚਾਹੁੰਦੀ ਗਜ਼ਲ ਦੀ ਲਿਖਾਵਟ ਕਰ ਦੇਵਾਂ, ਦੁਨੀਆ ਦਾ ਹੈ ਡਰ ਜਾਂ ਉਹਦਾ ਭੋਲਾਪਨ, ਜਾਂ ਦਿਲ ਨਹੀਂ ਹੈ ਕਿਹਾ ਕਿ ਇਤਬਾਰ ਬਾਕੀ ਏ, ਜਿਵੇਂ ਵਜੂਦ ਨਹੀਂ ਹੁੰਦਾ ਰੂਹ ਦੇ ਬਿਨ ਜਿਸਮ ਦਾ,
इनू नफरत मैं आखां जां प्यार किसे किस्म दा, किवें लड़ांगा मैं इकल्ला नाल दुनिया दे, मैं खाली हां म्यान अजे तलवार बाकी है। रुक जा लिख रहा हां गजल सुन के तजामी, रुक जा लिख रहा हां गजल सुन के तजामी, ताना वाह वाह वाला कोई बुन के तजामी, अंतिम ने छोहा कुछ दस ख्यालां दी उडारी चो, क्योंकि गजल है अधूरी अजे मेरे यार बाकी, क्योंकि गजल है अधूरी अजे मेरे यार बाकी। धन्यवाद। अगली कविता है हर्फ। हर एक आदम हुंदा है शीतल जल, बस अग नाल खह के ही उबलदा है, नहीं ता हो जांदा खून ठंडा सुर बेसुर, पर पीड़ दा ज्वालामुखी हर पल सुलगदा है। दुख विच खुशी नहीं पर अखर तहन, दुख विच खुशी नहीं पर अखर तहन, उसकी याद च नंगे पर फकर तहन, तेरे ते लिखी हुई ये गजल नाम उसदे दी, तू खाली सफा नहीं फिर क्यों रुलदा है। ओ कहंदी मेरा नाम लिखण दा नहीं ओ हक तेरा, क्योंकि ए हक मैं किसी होर नू दे दिता, स्याही वध जावे मेरी दवात विच जदों अखियों याद दा हंजू डुलदा ए, पर मैं अज फिर लिखिया नाम उसदा, क्योंकि दिल विच सी वीरानगी, पढ़दी पढ़दी है रुक गई शायद फिर पहचान गई, पर देख करामात कादर कागज कलम दे, कला कला लफज मेरा नीर बनके अज डुलदा ए, कला कला लफज मेरा अज मेरा नीर बनके अज डुलदा ए। धन्यवाद। अगली कविता है याद। तेरी मेरी गुफ्तगू नहीं सी मैं जानदा, बन जानी एक याद बस, तेरी मेरी गुफ्तगू नहीं सी मैं जानदा, बन जानी एक याद बस, पतझड़ दी रुत ने आण के फिर सुत्ता नीर जगावना, पल्ले बचनी ए फरियाद बस, मेरे किसे फरेब दी तेड़ काबे देच आ गई, हुन डिगनी ए बुनियाद बस, मैं बिरख सलीब हो गया बस, ओही एक कली है जो कर सकदी है अनुवाद बस, जे तैनू गजल कबूल नहीं फिर तेरे मेरे प्यार दा होवेगा जिहाद बस, मैं मड़ियां च बैठ के मरिया गीत जगावना, तू कहना है इरशाद बस, सौ चुमना दे कर्ज जई कई सदियां दे दर्द जई, ऐसी सी ओ याद बस, ऐसी सी ओ याद बस। धन्यवाद। अगली कविता है करम। फैलाउणगे रूहां तक रोशनी, भावें ने ये लफज काले, करनगे हरा भरा धरती नूं, रहे ने अज गरज काले, तुरिया गलत मंजिल दे वल, आबादी नहीं जंगल दे वल, अधर्मी करम जो मेरे रहे ने अज वर्ज काले, मैं ना सुनी जदों तू बोली, मैं कहा मैं मालक तू गोली, तू दे उधार प्यार अपना शायद उतर जान कर्ज काले,
तैनू मेरे दिल चों कढ़ाउण वास्ते, तेरा नाम गजल चों मिटाउण वास्ते, हो के आए ने इकट्ठे, कर रहे ने अज अर्ज काले, कर रहे ने अज अर्ज काले। धन्यवाद। अगली कविता है नजमां दी डार। जदों उसने नजमां दी डार लिखी सी, उदों उसने हर नज़म तलवार लिखी सी। जदों उसने नज़मां दी डार लिखी सी, उदों उसने हर नज़म तलवार लिखी सी। नहीं जानदा किस दे गम विच, पर जो लिखी दिल तो पार लिखी सी। मेरे लफ्ज़ ज्यों दे पर साह नहीं मोए, कलम दे पन्ने गल लग के रोई। वो खुद भी रोई, गल लग मेरी, मैं जो एक कतार लिखी सी। बापू ने जदों हथ फड़ाई, माँ ने घुट सीने नाल लाई। हौका लै भैन ने पढ़ सुनाई, मैं जो परदेसों तार लिखी सी। दुख सब जानन मेरिया नज़मां, व्याकरण दियां खरियां रस्मां। लफ्ज़ां दे सिर दोष सी मढ़ता, पर असीं ललकार लिखी सी। लफ्ज़ां दे सिर दोष सी मढ़ता, पर असां ललकार लिखी सी। धन्यवाद। अगली कविता है इबादत। कोई आवाज़ ना आई अंदरों, जद जद तेरा नाम लिया। कोई आवाज़ ना आई अंदरों, जद जद तेरा नाम लिया। फिर थक हार के टुटे दिल नाल, मैं अपना खुदा ही बदल लिया। बड़ियां दातां दितियां उसने, लख सौगातां दितियां उसने। इबादत तेरी हुण ना बराबर, ते बणो मेरा हर पल गया। जन्म जन्म दी मेरी उपासना, स्वीकार ना कीती मेरी प्रार्थना। हवन कुंड नू अर्ग हंजुआंदा, तू की जाने मैं आप भी जल गया। पर अज कलम है पुछण लगी, कोई कविता लिखण है बैठी। आखे नाम होरां दा, जाम होरां दा, काफरे तो खुदा ही बदल गया। काफरे तो खुदा ही बदल लिया। धन्यवाद। अगली कविता है खुदकुशी। अखां बहुत ही सुंदर ते चमकीलियां, रेंदियां सदा गुमान च सन। अज वेखियां पहली वार झुकियां, शायद प्यार दे सन्मान च सन। मेरे नाल रही हसदी खेडदी, कलोलां करदी ते पींग झूटदी। पर अज मोई नाल मेरी, साह उसते मेरी जान च सन। पहलां दिंदियां सन जानो मार, पहलां दिंदियां सन जानो मार। कर दिंदियां सन जख्मी, पर अज सन सारियां चुप। संधी करके म्यान च सन। ओ शायर सी जां आशिक, जो दिल दा भेत जान गया। उसने मेरे तो पहला ही लिख दिते, जो लफ्ज़ मेरी जुबान च सन। निशाना भी बना लिया सी, भुल के नज़मां ते गज़लां। निशाना भी बना लिया सी, भुल के नज़मां ते गज़लां। पर दिल ने कहा रुको शायर, तीर अजे कमान च सन। रहे दूर जा नज़दीक, हर वार मुजरिम मैं ही क्यों। रुक जा इस वार, लफ्ज़ मेरे बयान च सन। परवासी पंछियां वांग दूर,
ਕਿਤੇ ਜਾ ਘਰ ਬਣਾ ਲਿਆ ਭਾਵੇਂ ਯਾਦਾਂ ਤੇਰੀਆਂ ਮੇਰੀਆਂ ਪੁਰਾਣੇ ਮਕਾਨ 'ਚ ਸਨ। ਤੂੰ ਮੌਕਾ ਤਾਂ ਦਿੱਤਾ ਸੀ ਦਿਲ ਦੀ ਛਤਰੀ 'ਤੇ ਬੈਠਣ ਦਾ, ਪਰ ਪੰਛੀ ਪਿਆਰ ਦੇ ਨਾ ਮੰਨੇ ਝੱਲੇ ਕਿਸੇ ਗੁਮਾਨ 'ਚ ਸਨ। ਪਿਆਰ ਦਾ ਬੇੜਾ ਡਗਮਗਾ ਗਿਆ, ਦਿਲਾਂ ਨੂੰ ਕੰਬਣੀ ਛਿੜ ਗਈ, ਆਸ਼ਕ ਵੀ ਸਨ ਸਹਿਮੇ ਹੋਏ, ਨਫ਼ਰਤ ਦੇ ਤੂਫਾਨ 'ਚ ਸਨ। ਉਹ ਆਈ ਤਾਂ ਸੀ ਪਰ ਮੈਂ ਬੇਖਬਰ ਸੀ, ਉਹ ਆਈ ਤਾਂ ਸੀ ਪਰ ਮੈਂ ਬੇਖਬਰ ਸੀ, ਉਹਦੇ ਖਿਆਲਾਂ ਵਿੱਚ ਤੇ ਖਿਆਲ ਉਡਾਨ 'ਚ ਸਨ। ਪੰਨੇ ਵੀ ਸਨ ਗਸ਼ਤ 'ਤੇ, ਕਲਮਾਂ ਬੰਦੂਕਾਂ ਬਣ ਗਈਆਂ, ਲਫ਼ਜ਼ ਬਣੇ ਮੁੱਖ ਖਬਰੀ, ਕਵਿਤਾ ਦੀ ਪਹਿਚਾਣ 'ਚ ਸਨ। ਮੇਰੇ ਮਰਨ ਪਿੱਛੋਂ ਹੀ ਕਿਉਂ ਉਸਨੇ ਖੁਦਕੁਸ਼ੀ ਕਰ ਲਈ, ਮੇਰੀ ਲਾਸ਼ ਨੂੰ ਲਾਂਬੂ ਲਾਉਣ ਵਾਲੇ ਅਜੇ ਸ਼ਮਸ਼ਾਨ 'ਚ ਸਨ। ਮੇਰੀ ਲਾਸ਼ ਨੂੰ ਲਾਂਬੂ ਲਾਉਣ ਵਾਲੇ ਅਜੇ ਸ਼ਮਸ਼ਾਨ 'ਚ ਸਨ। ਧੰਨਵਾਦ। ਅਗਲੀ ਕਵਿਤਾ ਹੈ ਪੀੜ। ਉੱਠ ਖੜਾ ਹੋ ਕਿਉਂ ਛੱਡ ਰਿਹਾ ਆਸ ਨੂੰ, ਉੱਠ ਖੜਾ ਹੋ ਕਿਉਂ ਛੱਡ ਰਿਹਾ ਆਸ ਨੂੰ, ਚੇਤਾ ਕਰਵਾ ਕਿਸੇ ਦਿਲਦਾਰ ਦਾ ਦਿਲ ਨਿਰਾਸ਼ ਨੂੰ, ਦਵਾਤ ਵਿੱਚ ਪਾ ਕੇ ਹੰਝੂ ਹੌਕਿਆਂ ਦੀ ਕਲਮ ਨਾਲ, ਸੁਪਨਿਆਂ ਦੇ ਪੰਨੇ ਉੱਤੇ ਲਿਖ ਉਹ ਦੀ ਤੇ ਆਪਣੀ ਬਾਤ ਨੂੰ। ਦਰਦ ਹੋਵੇ ਐਸਾ ਕਿ ਅਥਰੂ ਵਿੱਚ ਰੋਣ, ਦਰਦ ਹੋਵੇ ਐਸਾ ਕਿ ਅਥਰੂ ਵੀ ਰੋਣ, ਬਿਰਹੋਂ ਵੀ ਰੋਵੇ ਨਾਲੇ ਨੀਰ ਉਹਦੇ ਚੋਣ, ਨਾ ਰਾਜਾ ਨਾ ਕੋਈ ਰੰਗ, ਨਾ ਕੋਈ ਪੋਥੀ ਨਾ ਗ੍ਰੰਥ, ਇੱਕ ਪੀੜਾ ਦਾ ਉਪਦੇਸ਼ ਦੇਵੇ ਫਕੀਰ ਸਾਰੀ ਇਖਲਾਕ ਨੂੰ। ਹਰ ਜਨਮ 'ਚ ਪੀੜ, ਚਾਹੇ ਕੋਈ ਵੀ 84 ਹੋਵੇ, ਮੈਂ ਤੂੰ ਤੇ ਗਜ਼ਲ ਬਿਰਹੋਂ ਚੁੱਪ ਤੇ ਉਦਾਸੀ ਹੋਵੇ, ਬੈਠ ਪੀੜ ਦੇ ਗਗਨ ਹੇਠ ਮੈਂ ਤੱਕਾਂ ਨੀਰ ਤਾਰਿਆਂ ਦੇ, ਪੀੜ ਦਾ ਹੀ ਸੂਰਜ ਤੇ ਚੰਨ ਦੇਖੇ ਹਰ ਰਾਤ ਨੂੰ। ਬਸ ਲਿਖਦਾ ਹੀ ਰਹਾਂ ਪੀੜ ਤੇ ਪੀੜ ਹੀ ਮੁਕਾ ਦੇਵੇ, ਪੀੜ ਮੀਰਾ ਬਣ ਲੱਗੀ ਰਹੇ ਗੱਲ ਮੇਰੀ, ਪੀੜ ਮੀਰਾ ਬਣ ਲੱਗੀ ਰਹੇ ਗੱਲ ਮੇਰੇ, ਨਾ ਮੇਰੇ ਤੋਂ ਜੁਦਾ ਹੋਵੇ, ਪੀੜ ਦੇ ਮੈਂ ਪੰਧ ਉੱਤੇ ਬਸ ਪੀੜ ਦਾ ਹੀ ਹੋਕਾ ਦੇਵਾਂ, ਪੀੜ ਦਾ ਜੋ ਜੋਗ ਦੇਵੇ, ਮਿਲਾਂ ਐਸੇ ਮੈਂ ਕੋਈ ਨਾਥ ਨੂੰ। ਧੰਨਵਾਦ। ਅਗਲੀ ਕਵਿਤਾ ਹਿਜ਼ਰ ਦੇ ਕਿੱਸੇ। ਬੜਾ ਦੁੱਖ ਚੱਲਿਆ ਉਹਨੂੰ ਪਤਾ ਵੀ ਨਾ ਚੱਲਿਆ, ਬਸ ਇੱਕ ਨੀਰ ਖਾਤਰ, ਬੜਾ ਦੁੱਖ ਚੱਲਿਆ ਉਹਨੂੰ ਪਤਾ ਵੀ ਨਾ ਚੱਲਿਆ, ਬਸ ਇੱਕ ਨੀਰ ਖਾਤਰ, ਮੁਲਾਕਾਤ ਹੋਈ ਮੁਹੱਬਤ ਨਾਲ ਪਰ ਸਿਰੇ ਨਹੀਂ ਚੜ੍ਹੀ, ਬਸ ਇੱਕ ਪੀੜ ਖਾਤਰ। ਭਾਈ ਜਾਂ ਪਿਆਰ ਮੈਂ ਨਹੀਂ ਜਾਣਦਾ, ਪਰ ਉਹਨੇ ਤੋੜੇ ਸਾਰੇ ਤੀਰ, ਸੀਨੇ ਵਿੱਚ ਲੱਗੀ ਤੀਰ ਖਾਤਰ। ਮੈਂ ਜਾਣਦਾ ਤੂੰ ਮੰਨਣਾ ਨਹੀਂ, ਪਰ ਮੈਂ ਕੀਤੀ ਹੈ ਦੁਆ, ਮੰਨ ਜਾ ਉਸ ਪੀਰ ਖਾਤਰ। ਕਰਕੇ ਇਕੱਠੇ ਹਿਜਰ ਦੇ ਕਿੱਸੇ, ਲੈ ਆਇਆ ਮੈਂ ਕਾਗਜ਼ ਦੇ ਕਲਮਾਂ, ਸਿਰਫ ਸ਼ਬਦਾਂ ਦੀ ਭੀੜ ਖਾਤਰ। ਕਰਕੇ ਇਕੱਠੇ ਹਿਜਰ ਦੇ ਕਿੱਸੇ, ਲੈ ਆਇਆ ਮੈਂ ਕਾਗਜ਼ ਦੇ ਕਲਮਾਂ, ਸਿਰਫ ਸ਼ਬਦਾਂ ਦੀ ਭੀੜ ਖਾਤਰ। ਧੰਨਵਾਦ। ਅਗਲੀ ਕਵਿਤਾ ਹੈ ਕਾਸ਼। ਜਿਸ ਦੀਆਂ ਛੱਲਾਂ 'ਚ ਪਿਆਰ, ਕਾਸ਼ ਮੈਂ ਚਨਾਬ ਹੋਵਾਂ, ਤੇਰੇ ਮੇਰੇ ਪਿਆਰ ਦੀ ਕਥਾ, ਕਾਸ਼ ਮੈਂ ਕਿਤਾਬ ਹੋਵਾਂ। ਮੈਂ ਹੋਵਾਂ ਮਾਰੂਥਲ, ਤੂੰ ਮੇਰੀ ਰੇਤ ਹੋਵੇਂ, ਤੂੰ ਹੋਵੇਂ ਕੋਈ ਸਵਾਲ, ਕਾਸ਼ ਮੈਂ ਜਵਾਬ ਹੋਵਾਂ।
मैं होवां कोई ग्रंथ, तू मेरी बाणी होवें, तू होवें सुर मेरा, काश मैं रबाब होवां। मैं होवां बांसरी, तू ओदी हूक होवें, तू कोई रिश्ता, काश मैं लगाव होवां। मैं होवां सदी, तू मेरा साल होवें, तू होवें लोहड़ी, काश मैं माघ होवां। मैं होवां भाषा, तू मेरी लिपि होवें, तू होवें पंजाबी मेरी, काश मैं पंजाब होवां। मैं होवां पंछी, तू मेरी कू होवें, तू हंस बन निकले, काश मैं कांग होवां। मैं होवां काव्य संग्रह, तू मेरी कविता होवें, तू होवें कवि कोई, काश मैं ख्याल होवां। मैं होवां चुप, तू मेरा शोर होवें, तू बन जे जवाब, काश मैं सवाल होवां। मैं होवां जिसम तेरा, तू मेरी रूह होवें, चारे युगां तो भी बाद, काश मैं तेनू याद होवां। चारे युगां तो भी बाद, काश मैं तेनू याद होवां। धन्यवाद। अगली कविता है मोहब्बत। वो लभ रही है किताब कोई जां तार लभ दिए, वो लभ रही है किताब कोई जां तार लभ दिए, पतझड़ विच भी कोई बहार लभ दिए। वो है भोली भाली पर कोई कातिल नहीं, लोक लाउण इल्जाम कोई हथियार लभ दिए। उलीक दी पई है तस्वीर अपने महबूब दी, देख नैन किसे दे ओ नुहार लभ दिए। अक्स सी जो तेरा ओ भी धुंधला हो गया, ताइयों शीशियां तो हो पार लभ दिए। जदों जिंदा सी पता नहीं किन्ने मोढ़ियां ते बैठी, अज ओ जिंद कली क्यों कुहार लभ दिए। कहंदी रही एवें देखो किन्ने ने सरोते मेरे, कहंदी रही एवें देखो किन्ने ने सरोते मेरे, तवारीख जो बदल दें बंदे चार लभ दिए, तवारीख जो बदल दें बंदे चार लभ दिए। धन्यवाद। अगली कविता है तस्वीर। रब दी तरह मैं उसकी ना तस्वीर बना सकिया, हंजुआ दी तरह मैं उसका ना हिसाब लगा सकिया। उसी एनी कोल मेरे मैं उसते पास ना जा सकिया, बनिया पतंगा अग सुनहरी देख के ऐसा जालिया उसने के वापस ना आ सकिया। बड़ा जलाया दिल उसने खेड दीपक राग, बरस जावे उस दियां अखां चो अथरू ना राग मलहार मैं गा सकिया। कीती चनाई उसने बिरहों दियां दीवारां च, कैसा सी मेरा प्यार निर्बल ना हिजर दियां कंधा ढा सकिया। पुछया किसे ने जदों राख होया मैं, कौन सी ओ जो जलिया जलिया नाल तेरे, शायद सी कोई आखरी सा मेरा जो बाहर नहीं आ सकिया, शायद सी कोई आखरी सा मेरा जो बाहर नहीं आ सकिया। धन्यवाद। अगली कविता है मैं। मोहब्बत दे वेड़े उग्या बिरहों दा गुलाब, हां मैं जो रहंदा दोवां विचकार ओ लगाव, हां मैं। चल रहियां ने हवावां ठंडे तो गर्म पासे वल, गर्म दे वल जो कटिया ओ दबाव, हां मैं। पढ़ मेरी गजल सरूर च रहंदे, गम इन्ना के चूर हो रहंदे, बस पी लेंदे कविता मेरी समझ दे शराब, हां मैं। मोहब्बत ने ना मंजूर कीता,
ਆਪਣੇ ਕੋਲੋਂ ਦੂਰ ਕੀਤਾ। ਮੰਗਿਆ ਸੀ ਜਵਾਬ ਪਿਆਰੇ ਜੇ ਸਵਾਲ ਦਾ, ਮੁਹੱਬਤ ਵੱਲੋਂ ਦਿੱਤਾ ਜਵਾਬ ਹਾਂ ਮੈਂ ਨਹੀਂ ਨਫ਼ਰਤ ਦੀ ਗੱਲ ਕਰਦਾ, ਗੱਲ ਮੁਹੱਬਤ ਦੀ ਕਰਦਾ ਹਾਂ। ਫਿਰ ਵੀ ਇਲਜ਼ਾਮ ਹੈ ਤੇਰਾ ਕਿ ਜ਼ਹਿਰ ਉਗਲਦਾ ਨਾਗ ਹਾਂ ਮੈਂ। ਮੇਰੇ 'ਤੇ ਅਜੇ ਪ੍ਰਸ਼ਨ ਚਿੰਨ੍ਹ ਹੈ, ਕੌਣ ਹਾਂ ਕੀ ਹਾਂ ਬੀਤ ਗਿਆ ਜਾਂ ਬੀਤ ਰਿਹਾ, ਅਜੇ ਵੀ ਨਾ ਸੁਲਝਾ ਸਕੇ ਗੁੰਝਲ, ਮੱਥੇ ਚਮਕਦਾ ਸੂਰਜ ਜਾਂ ਦਾਗ ਹਾਂ ਮੈਂ। ਤੇਰੇ ਸਾਹਾਂ 'ਚ ਜੋ ਮਹਿਕਦਾ, ਤੇਰੇ ਕੰਨਾਂ 'ਚ ਜੋ ਚਹਿਕਦਾ, ਤੂੰ ਸਮਝੇ ਖੁਸ਼ਬੂ ਆਉਂਦੀ ਦੂਰ ਕਿਤੋਂ, ਤੇਰੇ ਦਿਲ ਦੇ ਵਿਹੜੇ ਮਹਿਕਦਾ ਬਾਗ ਹਾਂ ਮੈਂ। ਰਾਗ ਮਲਹਾਰ ਸੀ ਦੀਪਕ ਬਣਾ ਦਿੱਤਾ, ਵਫਾ ਕੋਲੋਂ ਬੇਵਫਾ ਕਹਾ ਦਿੱਤਾ, ਤੇਰੇ ਸਾਜ਼ਾਂ ਦੇ ਸੁਰ ਕੱਢ ਰਿਹਾ, ਤੇਰੇ ਅੰਦਰੋਂ ਉਪਜਦਾ ਰਾਗ ਹਾਂ ਮੈਂ। ਪਰ ਤੂੰ ਹੈ ਮੇਰੀ ਜ਼ਿਕਰੇ ਕਵਿਤਾ, ਤੂੰ ਹੈ ਮੇਰੀ ਭਗਵਤ ਗੀਤਾ, ਤੂੰ ਹੈ ਮੇਰੇ ਜ਼ਰੇ ਜ਼ਰੇ ਵਿੱਚ, ਪਹਿਲਾਂ ਹੈ ਤੂੰ ਤੇਰੇ ਬਾਅਦ ਹਾਂ ਮੈਂ। ਜਦੋਂ ਕਿਸੇ ਭੌਰ ਮੇਰੇ ਤੋਂ ਤੇਰੇ 'ਤੇ ਮਲੰਗ ਹੋਣਾ, ਫਿਰ ਸਾਡਾ ਯੁੱਗਾਂ ਯੁੱਗਾਂ ਬਾਅਦ ਸੰਗ ਹੋਣਾ, ਮੁਹੱਬਤ ਵਫਾ ਵਿਸ਼ਵਾਸ ਇਹੋ ਸਾਡਾ ਅੰਗ ਹੋਣਾ, ਬਿਰਹੋਂ ਦੇ ਗੁਲ 'ਚ ਵਸਦਾ ਪਰਾਗ ਹਾਂ ਮੈਂ। ਬਿਰਹੋਂ ਦੇ ਗੁਲ 'ਚ ਵਸਦਾ ਪਰਾਗ ਹਾਂ ਮੈਂ। ਧੰਨਵਾਦ। ਅਗਲੀ ਕਵਿਤਾ ਹੈ ਪਰਛਾਵਾਂ। ਅੱਜ ਵੀ ਮੈਨੂੰ ਉਸ ਸ਼ਖਸ ਦਾ ਖਿਆਲ ਆਉਂਦਾ ਹੈ, ਅੱਜ ਵੀ ਮੈਨੂੰ ਉਸ ਸ਼ਖਸ ਦਾ ਖਿਆਲ ਆਉਂਦਾ ਹੈ, ਆਉਂਦਾ ਹੈ ਜ਼ਰੂਰ ਭਾਵੇਂ ਚਿਰ ਬਾਅਦ ਆਉਂਦਾ ਹੈ, ਲਫ਼ਜ਼ ਉਹਦੇ ਚੀਰ ਜਿਸਮ ਰੂਹ ਜ਼ਖਮੀ ਕਰਦੇ, ਹੈ ਕੋਈ ਬੇਦਰਦ ਕਵੀ ਜੋ ਬਹੁਤ ਤੜਫਾਉਂਦਾ ਹੈ, ਹੈ ਕੋਈ ਬੇਦਰਦ ਕਵੀ ਜੋ ਬਹੁਤ ਤੜਫਾਉਂਦਾ ਹੈ। ਜਦੋਂ ਕੋਲ ਮੇਰੇ ਆਇਆ ਚਾਨਣ ਦੀ ਉਮਰ ਸੀ, ਇਹੋ ਦੀ ਪਿਆਰ ਮਾਨਣ ਦੀ ਉਮਰ ਸੀ, ਦਿੱਤਾ ਮੈਂ ਉਹਨੂੰ ਸੱਚ ਵਫਾ ਅਤੇ ਪਿਆਰ, ਨਹੀਂ ਜਾਣਦਾ ਮੈਂ ਉਹ ਹੋਰ ਕੀ ਚਾਹੁੰਦਾ ਹੈ। ਕੌਣ ਹੈ ਉਹ ਮੈਂ ਢੂੰਡ ਰਿਹਾ, ਮੈਂ ਢੂੰਡ ਰਿਹਾ, ਅਫਸੋਸ ਮੈਂ ਉਹਨੂੰ ਹਨੇਰਿਆਂ 'ਚੋਂ ਲੱਭ ਰਿਹਾ ਸੀ, ਚਾਨਣ 'ਚ ਤੱਕਿਆ ਤਾਂ ਖੜਾ ਸੀ ਮੇਰੇ ਪਿੱਛੇ, ਕੀ ਹੈ ਗੁਨਾਹ ਉਹਦਾ ਜੋ ਰੋਸ਼ਨੀ ਤੋਂ ਮੁੱਖ ਛੁਪਾਉਂਦਾ ਹੈ, ਕੀ ਹੈ ਗੁਨਾਹ ਉਸਦਾ ਜੋ ਰੋਸ਼ਨੀ ਤੋਂ ਮੁੱਖ ਛੁਪਾਉਂਦਾ ਹੈ। ਧੰਨਵਾਦ। ਅਗਲੀ ਕਵਿਤਾ ਹੈ ਦੁਆ। ਲੱਖ ਤੀਰ ਮਾਰ ਹਿਜਰਾਂ ਦੇ ਪਰ ਦਿਲ ਮੇਰਾ ਜਰ ਜਾਵੇ, ਪਰ ਬੋਲੀ ਨਾ ਕੋਈ ਲਫ਼ਜ਼ ਐਸਾ ਕਿ ਸੁਣ ਕੇ ਹੀ ਮਰ ਜਾਵੇ। ਗਰਜ ਲੈ ਲਿਸ਼ਕ ਲੈ ਪਰ ਵਰੀ ਬਸ ਇੰਨਾ ਕਿ ਸਾਗਰ ਨਾ ਹੋਣ ਗੁੱਸੇ ਤੇ ਧਰਤੀ ਦਾ ਵੀ ਸਰ ਜਾਵੇ। ਖੇਡ ਇਸ਼ਕ ਦੇ ਗੀਟੇ ਤੂੰ ਜਗਾਈ ਮਨਾਂ 'ਚ ਅਗਨੀ, ਬਸ ਮੱਠਾ ਮੱਠਾ ਸੇਕ ਰੱਖੀ ਨਾ ਇਸ਼ਕ ਮੇਰਾ ਸੜ ਜਾਵੇ। ਮੈਂ ਜਾਣਦਾ ਹਾਂ ਦੂਰ ਕਿਤੇ ਚਿਰਾਂ ਤੋਂ ਪਿਆਸੀ ਬੈਠੀ, ਕਰਾਂ ਮੈਂ ਦੁਆ ਨੀਰ ਅੰਬਰਾਂ 'ਚੋਂ ਵਰ ਜਾਵੇ, ਕਰਾਂ ਮੈਂ ਦੁਆ ਨੀਰ ਅੰਬਰਾਂ 'ਚੋਂ ਵਰ ਜਾਵੇ। ਧੰਨਵਾਦ। ਅਗਲੀ ਕਵਿਤਾ ਹੈ ਅੱਗ ਦੀ ਭੇਸ। ਨਾ ਕਰ ਇੰਤਜ਼ਾਰ ਉਸਦਾ ਉਹ ਮੇਘ ਹੈ, ਨਾ ਕਰ ਇੰਤਜ਼ਾਰ ਉਸਦਾ ਉਹ ਮੇਘ ਹੈ, ਅਥਰੂ ਨਹੀਂ ਜੋ ਤੇਰੀ ਅੱਖ 'ਚੋਂ ਵਰੇਗਾ। ਉਮਰ ਤੇਰੀ ਘਟਦੀ ਜਾਣੀ, ਪਿਆਰ ਉਸਦਾ ਘਟਦਾ ਜਾਣਾ, ਉਸਦਾ ਘਰ ਹੈ ਪੂਰਬ 'ਚ, ਸੂਰਜ ਉਸਦੇ ਘਰ ਵੱਲੋਂ ਚੜ੍ਹੇਗਾ। ਉਹਨੂੰ ਆਖਦਾ ਸੈਂ ਮਨ ਦੀ ਅੱਗ ਤੂੰ, ਉਹ ਜਿਉਂ ਜਿਉਂ ਬਲੇਗਾ ਤੂੰ ਤਿਉਂ ਤਿਉਂ ਜਲੇਗਾ। ਨੀਰ ਹੈ ਤੂੰ ਦੂਰ ਰਿਹਾ ਕਰ ਲਾਟ ਤੋਂ, ਨਹੀਂ ਹੋ ਕੇ ਭਾਫ਼ ਵਰੇਗਾ ਅਤੇ ਕਿਸੇ ਸਾਗਰ 'ਚ ਰਲੇਗਾ।
ਨਾ ਕਰ ਗਿਲਾ ਸ਼ਿਕਵਾ ਉਸਤੇ ਤੂੰ ਏ ਸ਼ਾਇਰ ਆਪਣੀ ਮੁਹੱਬਤ ਨਾਲ ਭਲਾ ਕਿੰਜ ਲੜੇਂਗਾ। ਘੁੰਮ ਰਹੀ ਹੈ ਆਕਾਸ਼ ਗੰਗਾ ਘੁੰਮ ਰਹੀ ਹੈ ਧਰਤੀ ਤੂੰ ਵੀ ਬਦਲ ਲੈ ਪੰਨਾ ਕਿੰਨਾ ਚਿਰ ਇੱਥੇ ਖੜੇਂਗਾ। ਕਰਦਾ ਰਹੇਗਾ ਮਹਿਸੂਸ ਉਸਨੂੰ ਤੇ ਧੜਕਣ ਉਸਦੀ ਨੂੰ ਜਾਂ ਬਣ ਕੇ ਸਾਜਨ ਦਾ ਕੋਈ ਸੁਰ ਉਹਦੇ ਸਾਹਾਂ ਚੋਂ ਫੜੇਂਗਾ। ਤੂੰ ਲਿਖਿਆ ਕਰ ਗਜ਼ਲਾਂ ਨਜ਼ਮਾਂ ਕਵਿਤਾਵਾਂ ਉਹ ਵੀ ਹੈ ਕਾਵਿ ਪ੍ਰੇਮੀ ਕਦੇ ਰਚਨਾ ਤੇਰੀ ਪੜੇਗਾ। ਅਫਸੋਸ ਨਾ ਕਰ ਤੂੰ ਇਕੱਲਾ ਨਹੀਂ ਅੱਗ ਦੇ ਭੇਸ 'ਚ ਉਹ ਵੀ ਹੈ ਨੀਰ ਆਖਿਰ ਨੂੰ ਤੇਰੇ 'ਚ ਰਲੇਗਾ। ਉਹ ਕਠੋਰ ਦਿਲ ਨਾਜ਼ੁਕ ਬਹੁਤ ਹੈ ਮਨ ਤੋਂ ਉਸਦੇ ਅੰਦਰ ਦਾ ਗੁੱਸਾ ਇੱਕ ਦਿਨ ਮੁਹੱਬਤ 'ਚ ਢਲੇਗਾ। ਉਸਦੇ ਅੰਦਰ ਦਾ ਗੁੱਸਾ ਇੱਕ ਦਿਨ ਮੁਹੱਬਤ 'ਚ ਢਲੇਗਾ। ਧੰਨਵਾਦ। ਅਗਲੀ ਕਵਿਤਾ ਹੈ ਨਸੀਬ। ਜਦੋਂ ਜਾਂਦਾ ਹਾਂ ਦੂਰ ਤੇਰੇ ਤੋਂ ਕਿਉਂ ਆ ਜਾਂਦਾ ਹਾਂ ਕਰੀਬ ਤੇਰੇ। ਮੈਂ ਕਈ ਰਸਤੇ ਬਦਲੇ ਤੁਰਦੇ ਤੁਰਦੇ ਹਰ ਰਸਤੇ ਮਿਲਦੇ ਨੀਰ ਤੇਰੇ। ਤੂੰ ਤਾਂ ਪੌਣ ਸੈਂ ਮਹਿਕਦੀ ਮੈਨੂੰ ਜੀਵਨ ਦਾਨ ਦੇਣ ਵਾਲੀ ਕਿਸੇ ਤੇਰੇ ਘਰ ਤਰਫੋਂ ਚਲਾਈ ਮੈਂ ਸਮਝਦਾ ਰਿਹਾ ਤੀਰ ਤੇਰੇ। ਤੂੰ ਸਦਾ ਮੇਰੇ ਦਿਲ 'ਚ ਰਹੀ ਤੇ ਕੁਰਬਾਨ ਹੋ ਗਈ ਮੇਰੀ ਨਫ਼ਰਤ ਨਾਲ ਲੜਦੀ ਲੜਦੀ। ਕਿਹੋ ਜਿਹੇ ਸਨ ਨਸੀਬ ਤੇਰੇ। ਤੇਰਾ ਜ਼ਿਕਰ ਤਾਂ ਕਰਨਾ ਚਾਹੁੰਦੇ ਸਨ ਪਰ ਡਰ ਗਏ ਦੁਨੀਆ ਤੋਂ। ਸਭ ਨਿਕਲੇ ਸ਼ਾਇਰ ਬੁਝਦਿਲ ਜੋ ਸਨ ਸਭ ਤੋਂ ਅਜੀਜ਼ ਤੇਰੇ। ਜਦੋਂ ਤੜਫਦਾ ਹੈ ਇਸ਼ਕ ਤਾਂ ਮੈਂ ਲਿਖਾਂ ਕਵਿਤਾ ਉਦੋਂ ਕਰਦਾ ਹਾਂ ਮਹਿਸੂਸ ਖੁਦ ਨੂੰ ਸਭ ਤੋਂ ਕਰੀਬ ਤੇਰੇ। ਉਦੋਂ ਕਰਦਾ ਹਾਂ ਮਹਿਸੂਸ ਖੁਦ ਨੂੰ ਸਭ ਤੋਂ ਕਰੀਬ ਤੇਰੇ। ਧੰਨਵਾਦ। ਅਗਲੀ ਕਵਿਤਾ ਹੈ ਜਿਸਮ ਤੇ ਉੱਕਰੇ ਹਰਫ। ਅੰਬਰਾਂ ਤੋਂ ਇੱਕ ਹੰਝੂ ਮੇਰੀ ਅੱਖ 'ਚ ਡਿੱਗੀ ਬਣ ਕੇ ਉਨੀਰ ਫਿਰ ਕਿੰਨੀ ਵਾਰ ਵਗੀ। ਅੰਬਰਾਂ ਤੋਂ ਇੱਕ ਹੰਝੂ ਮੇਰੀ ਅੱਖ 'ਚ ਡਿੱਗੀ ਬਣ ਕੇ ਉਨੀਰ ਫਿਰ ਕਿੰਨੀ ਵਾਰੀ ਵਗੀ। ਆਤਮ ਹੱਤਿਆ ਦਾ ਵਿਚਾਰ ਅੱਜ ਆਇਆ ਮੇਰੇ ਮਨ 'ਚ ਮੈਨੂੰ ਤੂੰ ਹੀ ਡੋਬ ਲੈ ਇਹ ਮੇਰੇ ਹੰਝੂਆਂ ਦੀ ਨਦੀ। ਬਿਰਖ ਦੇ ਪੱਤੇ ਨਾ ਰਹੇ ਤਾਂ ਉਹ ਛਾਂ ਕਿਵੇਂ ਦੇਵੇ। ਮੈਂ ਨੇਕੀ ਤੈਨੂੰ ਆਖਾਂ ਕਿਉਂ ਕਰੇ ਫਿਰ ਤੂੰ ਬਦੀ। ਮੇਰੀ ਕਵਿਤਾ ਵਿਛੜੀ ਮੈਥੋਂ ਕੁਝ ਸਾਲਾਂ ਦੇ ਲਈ ਸ਼ਾਇਦ ਦੋ ਜਾਂ ਚਾਰ ਪਰ ਮੈਂ ਰੋਇਆ ਪੂਰੀ ਸਦੀ। ਸਾਹਾਂ ਨੇ ਵਿਛੜਨ ਦਾ ਦੋਸ਼ ਮੇਰੇ 'ਤੇ ਲਾ ਦਿੱਤਾ ਉਹਨਾਂ ਦੀ ਉਮਰ ਘੱਟ ਸੀ ਜਾਂ ਮੇਰੀ ਨਹੀਂ ਵਧੀ। ਮੇਰੀ ਕਲਮ 'ਤੇ ਦੋਸ਼ ਹੈ ਤੈਨੂੰ ਛੂਹਣ ਦਾ। ਮੇਰੀ ਕਲਮ 'ਤੇ ਦੋਸ਼ ਹੈ ਤੈਨੂੰ ਛੂਹਣ ਦਾ ਤੇਰੇ ਜਿਸਮ 'ਤੇ ਉੱਕਰੇ ਹਰਫ ਫਿਰ ਪੜਾਂਗਾ ਕਦੀ। ਤੇਰੇ ਜਿਸਮ 'ਤੇ ਉੱਕਰੇ ਹਰਫ ਫਿਰ ਪੜਾਂਗਾ ਕਦੀ। ਧੰਨਵਾਦ। ਅਗਲੀ ਕਵਿਤਾ ਹੈ ਬੁਝਾਰਤ। ਉਸਨੇ ਨਾ ਪਹਿਲਾਂ ਕੁਝ ਬੋਲਿਆ ਨਾ ਹੁਣ ਕੁਝ ਬੋਲਿਆ ਬਸ ਰਹਿਣ ਦੇ ਯਾਰਾ ਉਸਨੂੰ ਖਾਮੋਸ਼ ਰਹਿਣ ਦੇ। ਪਤਾ ਨਹੀਂ ਦਿਲ ਦੀਆਂ ਪਰਤਾਂ ਦੇ ਅੰਦਰ ਕੀ ਛੁਪਿਆ ਹੈ ਉਸਦੇ ਬਸ ਬੁੱਝ ਨਾ ਤੂੰ ਇਹਨੂੰ ਭੇਤ ਰਹਿਣ ਦੇ। ਕੀ ਜ਼ਿੰਦਗੀ 'ਚ ਉਸਨੇ ਜਿੰਦ ਇਕੱਲੀ ਰਹਿਣਾ ਕੱਢ ਨਾ ਤੂੰ ਦਿਲ ਵਿੱਚੋਂ ਇਹ ਰੋਸ ਰਹਿਣ ਦੇ। ਤੈਨੂੰ ਕਹਿੰਦੇ ਨੇ ਪੱਥਰ ਇਹ ਖੁਦ ਨੇ ਪੱਥਰ ਜੇ ਕਹਿੰਦੇ ਨੇ ਪੱਥਰ ਤਾਂ ਇਹਨਾਂ ਨੂੰ ਕਹਿਣ ਦੇ। ਨਾ ਪਿਲਾ ਯਾਰਾ ਮੈਨੂੰ ਕਵਿਤਾ ਦਾ ਵਾਸਤਾ ਦੇ ਕੇ ਮੈਂ ਮੁੜ ਕਿਤਾਬਾਂ 'ਚ ਪਰਤਣਾ ਥੋੜ੍ਹੀ ਹੋਸ਼ ਰਹਿਣ ਦੇ। ਮੈਂ ਮੁੜ ਕਿਤਾਬਾਂ 'ਚ ਪਰਤਣਾ ਥੋੜ੍ਹੀ ਹੋਸ਼ ਰਹਿਣ ਦੇ। ਧੰਨਵਾਦ। ਅਗਲੀ ਕਵਿਤਾ ਹੈ ਜ਼ਖਮੀ ਚੰਦ। ਕਦੇ ਕਦੇ ਪੂਰਾ ਦਿਨ ਕਵਿਤਾ ਨਾਲ ਗੁਜ਼ਰ ਜਾਵੇ
ਕਦੇ ਕਦੇ ਮਹੀਨਿਆਂ ਤੱਕ ਉਹਨੂੰ ਲੱਭਦਾ ਹਾਂ। ਕੁਝ ਆਖਦੇ ਸਫਾ, ਕੁਝ ਆਖਦੇ ਖਫਾ, ਬਸ ਅੱਥਰੂ ਹਾਂ ਖਾਰਾ, ਹੌਲੀ ਹੌਲੀ ਵਗਦਾ ਹਾਂ। ਮੈਨੂੰ ਬੱਦਲਾਂ ਲੁਕੋਇਆ ਜਾਂ ਮੈਂ ਆਪ ਓਹਲੇ ਹੋਇਆ, ਇੱਕ ਚੰਦ ਹਾਂ ਜ਼ਖਮੀ, ਆਪਣੇ ਜ਼ਖਮ ਢੱਕਦਾ ਹਾਂ। ਮੈਨੂੰ ਹਰਫ ਦਾ ਨਾਮ ਨਹੀਂ ਦਿੱਤਾ, ਹੋਠਾਂ ਦਾ ਜਾਮ ਨਹੀਂ ਦਿੱਤਾ, ਉਸਨੇ ਮੈਨੂੰ ਮੂੰਹੋਂ ਨਾ ਕੱਢਿਆ, ਉਸਦੇ ਦਿਲ 'ਚ ਵਸਦਾ ਹਾਂ। ਮੈਂ ਹਾਂ ਕੋਈ ਡਿੱਗਿਆ ਪੱਤਾ ਜਾਂ ਮਾਰੂਥਲ ਦਾ ਰੇਤ ਮੈਂ ਤੱਤਾ, ਛੁਪਾਉਂਦਾ ਹਾਂ ਮੁੱਖ ਕਿਸੇ ਕਵੀ ਤੋਂ, ਮੁੱਖ 'ਤੇ ਤੇਰੀ ਕਿਤਾਬ ਰੱਖਦਾ ਹਾਂ, ਮੁੱਖ 'ਤੇ ਤੇਰੀ ਕਿਤਾਬ ਰੱਖਦਾ ਹਾਂ। ਅਗਲੀ ਕਵਿਤਾ ਹੈ ਬੇਵਫਾ ਕਿਰਦਾਰ। ਜੇ ਹਾਂ ਨਹੀਂ ਉਹ ਆਖਣੀ ਤਾਂ ਤੇਰਾ ਇਨਕਾਰ ਸਹੀ, ਜੇ ਹਾਂ ਨਹੀਂ ਉਹ ਆਖਣੀ ਤਾਂ ਤੇਰਾ ਇਨਕਾਰ ਸਹੀ, ਜੇ ਹੱਥ ਹੈ ਤੇਰੇ ਖੰਜਰ ਮੇਰੇ ਸੀਨੇ ਮਾਰ ਸਹੀ, ਜੇ ਮੇਰੇ ਰੱਬ ਤੋਂ ਹੈ ਇਨਕਾਰ ਤਾਂ ਮੈਨੂੰ ਸੂਲੀ ਚਾੜ ਸਹੀ, ਤੇਰੀ ਖੁਸ਼ੀ ਮੇਰੀ ਬੇਲਣ ਨਾ ਹੋਈ ਤਾਂ ਤੇਰਾ ਦਰਦ ਮੇਰਾ ਯਾਰ ਸਹੀ, ਤੂੰ ਆਖੇ ਤੈਨੂੰ ਹੈ ਨਫ਼ਰਤ ਨਾਲ ਮੇਰੇ, ਚਲੋ ਇਹੋ ਤੇਰਾ ਪਿਆਰ ਸਹੀ, ਕਿਉਂ ਟੋ ਰਹੀ ਹੈ ਤਲਵਾਰ ਨਾਲ ਇੱਕੋ ਵਾਰ 'ਚ ਮਾਰ ਸਹੀ, ਜਿੱਤ ਤੇਰੀ ਤੈਨੂੰ ਮੁਬਾਰਕ ਮੇਰੇ ਲਈ ਹਾਰ ਸਹੀ, ਤੂੰ ਹੈ ਮੁਨਸਿਫ ਤੂੰ ਹੈ ਸਜ਼ਾ ਮੈਂ ਹੈ ਮੁਜਰਮ ਗ੍ਰਿਫਤਾਰ ਸਹੀ, ਮੈਨੂੰ ਲੱਗੀ ਹੈ ਅੱਤ ਦੀ ਪਿਆਸ ਤੂੰ ਮਾਰੂ ਥਲ ਥਾਰ ਸਹੀ, ਤੂੰ ਹੈ ਕਹਾਣੀ ਵਫਾਈ ਦੀ ਅਤੇ ਮੈਂ ਬੇਵਫਾ ਕਿਰਦਾਰ ਸਹੀ, ਤੂੰ ਹੈ ਹਵੇਲੀ ਉੱਚੀ ਮੇਰੇ ਲਈ ਤੇਰਾ ਬੰਦ ਬਾਰ ਸਹੀ, ਤੂੰ ਖੁਦ ਬਚ ਮੁਰਝਾਉਣੇ ਤੋਂ ਮੈਂ ਕੋਈ ਖਾਰ ਨਹੀਂ, ਤੇਰੀ ਮਹਿਫਿਲ ਹੈ ਸ਼ਾਇਰਾਂ ਦੀ ਸਾਡਾ ਕਾਤਲਾਂ ਦਾ ਦਰਬਾਰ ਸਹੀ, ਤੇਰੀ ਮਹਿਫਿਲ ਹੈ ਸ਼ਾਇਰਾਂ ਦੀ ਸਾਡਾ ਕਾਤਲਾਂ ਦਾ ਦਰਬਾਰ ਸਹੀ। ਧੰਨਵਾਦ। ਅਗਲੀ ਕਵਿਤਾ ਹੈ ਭੇਤ। ਉਹ ਭੇਤ ਕ੍ਰਿਸ਼ਨ ਤੱਤ ਸੀ ਜਾਂ ਰਾਧਾ ਤੱਤ ਸੀ, ਜਾਂ ਸੀ ਉਹ ਫਕੀਰ ਕੋਈ ਜੋ ਆਪਣੇ ਆਪ 'ਚ ਮਸਤ ਸੀ, ਨਫ਼ਰਤ ਭਰਿਆ ਵਾਕ ਕਦੇ ਜੋ ਹੋਇਆ ਸੀ ਉਹਦੇ, ਅੱਜ ਲਫ਼ਜ਼ ਤੇਰੇ ਸੁਣ ਉਹ ਅੱਜ ਲਫ਼ਜ਼ ਤੇਰੇ ਸੁਣ ਹੋ ਰਿਹਾ ਅਸਤ ਸੀ, ਲਫ਼ਜ਼ਾਂ ਨੇ ਕਿਹਾ ਕਿ ਨਾ ਬਣਾ ਗਲਤ ਵਾਕ ਮੇਰੇ, ਭਾਵੇਂ ਸੀ ਮੈਂ ਸ਼ਾਇਰ ਪਰ ਮਤਲਬ ਪ੍ਰਸਤ ਸੀ, ਮੈਂ ਠੁਕਰਾਈ ਬਹੁਤ ਦਿਲ ਪੈਰਾਂ ਹੇਠ ਮਧੋਲੇ ਕਈ ਫੁੱਲ, ਮੇਰੀਆਂ ਨਜ਼ਰਾਂ 'ਚ ਸੀ ਤਾਜ ਤੇ ਤਖ਼ਤ, ਉਫ ਮੈਂ ਕਿੰਨਾ ਗਲਤ ਸੀ, ਮੇਰੀਆਂ ਨਜ਼ਰਾਂ 'ਚ ਸੀ ਤਾਜ ਤੇ ਤਖ਼ਤ, ਉਫ ਮੈਂ ਕਿੰਨਾ ਗਲਤ ਸੀ। ਅਗਲੀ ਕਵਿਤਾ ਹੈ ਇਜਾਜ਼ਤ। ਕਦੇ ਹੁੰਦਾ ਹੈ ਸ਼ੱਕ ਹੋਂਦ ਤੇਰੀ ਤੇ ਮੈਨੂੰ, ਮੇਰਾ ਮਨ ਸੀ ਗੰਧਲਾ ਜਾਂ ਨੀਰ, ਜਾਂ ਨਜ਼ਰਾਂ 'ਚ ਤੇਰੇ ਤੋਂ ਉੱਚਾ ਹੋਰ, ਹੁੰਦਾ ਹੈ ਸ਼ੱਕ ਇਬਾਦਤ ਮੇਰੀ ਤੇ ਮੈਨੂੰ, ਉਸਨੂੰ ਮੁਹੱਬਤ ਦੀ ਸਮਝ ਨਾ ਸੀ ਜਾਂ ਫਿਰ ਮੈਂ ਬੇਸਮਝ ਸੀ, ਹੌਕਾ ਹਿਜ਼ਰ ਦਾ ਉਸਨੇ ਦਿੱਤਾ ਮੇਰੀ ਅੱਲੜ ਮੁਹੱਬਤ ਮੇਰੀ ਤੇ ਮੈਨੂੰ, ਹੌਕਾ ਹਿਜ਼ਰ ਦਾ ਉਸਨੇ ਦਿੱਤਾ ਮਰੀ ਅੱਲੜ ਮੁਹੱਬਤ ਮੇਰੀ ਤੇ ਮੈਨੂੰ, ਜਾਣ ਪਹਿਚਾਣ ਤੋਂ ਬਾਅਦ ਵੀ ਤੂੰ ਅਣਜਾਣ ਹੋ ਗਿਆ ਮੇਰੇ ਨਾਲ, ਤੂੰ ਹਾਂ ਤਾਂ ਕੀਤੀ ਪਰ ਉੱਤੋਂ ਉੱਤੋਂ, ਹੁੰਦਾ ਹੈ ਸ਼ੱਕ ਇਜਾਜ਼ਤ ਤੇਰੀ ਤੇ ਮੈਨੂੰ, ਤੂੰ ਸ਼ਾਇਰ ਏ ਜਾਂ ਜੱਲਾਦ ਜੋ ਲਿਖਦਾ ਰਹਿਣਾ ਏ ਜ਼ੁਲਮ, ਤਾਨਾਸ਼ਾਹੀ ਸਜ਼ਾ ਬਰਬਾਦੀ ਤੇ ਅੰਤ, ਕਦੇ ਹੁੰਦਾ ਹੈ ਸ਼ੱਕ ਲਿਖਾਵਟ ਤੇਰੀ ਤੇ ਮੈਨੂੰ, ਜਦੋਂ ਦੇਖਦਾ ਹਾਂ ਅਕਸ ਆਪਣਾ ਤਾਂ ਦਿਸਦਾ ਉਹੀ ਜੋ ਸਾਰੇ ਦੇਖਦੇ, ਪਰ ਕੁਝ ਹੈ ਲੁਕਿਆ ਹੋਇਆ ਅੰਦਰ, ਹੁੰਦਾ ਹੈ ਸ਼ੱਕ ਬਨਾਵਟ ਮੇਰੀ ਤੇ ਮੈਨੂੰ,
ਹੁੰਦਾ ਹੈ ਸ਼ੱਕ ਬਨਾਵਟ ਮੇਰੀ ਤੇ ਮੈਨੂੰ। ਧੰਨਵਾਦ। ਅਗਲੀ ਕਵਿਤਾ ਹੈ ਇਸ਼ਕ। ਦਿਲ 'ਚ ਕਿਸੇ ਦੇ ਪੈਰਾਂ ਦੀ ਆਵਾਜ਼ ਸ਼ਾਇਦ ਇਸ਼ਕ। ਤੇਰਾ ਇਸ਼ਕ ਜਾਂ ਮੇਰਾ ਇਸ਼ਕ ਮੇਰੇ ਕਾਲੇ ਦਿਲ ਅੰਦਰ ਕਿਉਂ ਲੱਭਦਾ ਤੇਰੇ ਜਿਹਾ ਪਾਕ ਸਵੇਰਾ ਇਸ਼ਕ। ਕਈ ਸਦੀਆਂ ਤੋਂ ਬੰਦ ਦਿਲ 'ਚ ਪਾਕ ਮੁਹੱਬਤ ਦੀ ਭਾਲ ਵਿੱਚ ਭਟਕ ਰਿਹਾ ਹੈ ਮੇਰੀ ਨਸ ਨਸ 'ਚ ਪਰ ਚਾਰੇ ਪਾਸੇ ਤੱਕਦਾ ਹਨੇਰਾ ਇਸ਼ਕ। ਉਸਨੇ ਕਿਹਾ ਤੂੰ ਜਿਉਂਦਾ ਸੀ ਮੈਂ ਤਾਂ ਸਮਝਿਆ ਕਿ ਤੂੰ। ਉਹ ਪਛਾਣਦੀ ਕਿਵੇਂ ਨਾ ਮੈਨੂੰ ਮੈਂ ਵੀ ਕਰਦਾ ਸੀ ਉਹਨੂੰ ਬਥੇਰਾ ਇਸ਼ਕ। ਪਰ ਗੱਲ ਹੁਣ ਸਦੀਆਂ ਪੁਰਾਣੀ ਹੋ ਗਈ ਮੇਰੇ ਮੁਹੱਬਤ ਭਰੇ ਦਿਲ ਦੀ ਧੜਕਣ ਸੌਂ ਗਈ। ਹੁਣ ਤੂੰ ਕਿਤਾਬ ਦੇ ਪੰਨਿਆਂ 'ਤੇ ਰਿਹਾ ਕਰ ਤੇਰਾ ਇੱਥੇ ਹੈ ਰਹਿਣ ਬਸੇਰਾ ਇਸ਼ਕ। ਤੇਰਾ ਇੱਥੇ ਹੈ ਰਹਿਣ ਬਸੇਰਾ ਇਸ਼ਕ। ਅਗਲੀ ਕਵਿਤਾ ਵਿਰਲਾਪ। ਕਿੰਨੀ ਕਾਲੀ ਘਟਾ ਚੜ੍ਹੀ ਹੈ ਸਮੇਂ ਦੀ ਮੇਰੇ ਨਾਲ ਅੜੀ ਹੈ। ਜਿਸਮ ਮੇਰੇ ਨੂੰ ਕਬਰੀ ਪਾ ਕੇ ਰੂਹ ਉਹਨਾਂ ਨੇ ਹੱਥ ਫੜੀ ਹੈ। ਉਹ ਵੀ ਸਨ ਤਿੰਨ ਚਾਰ ਬੰਦੇ ਪਰ ਰੂਹ ਮੇਰੀ ਇੱਕ ਨਾ ਮੰਨੇ। ਕਹਿੰਦੀ ਮੈਂ ਹਾਂ ਵਾਪਸ ਜਾਣਾ ਕਰਦੀ ਪਈ ਬਹੁਤ ਅੜੀ ਹੈ। ਬਾਰ ਬਾਰ ਬਦਲ ਰਹੀ ਹੈ ਵਰਕੇ ਕੋਈ ਅਥਰੂ ਗਜ਼ਲ 'ਚ ਤੜਫੇ। ਕਵਿਤਾ ਮੇਰੀ ਵਹਿਣ ਹੈ ਪਾਉਂਦੀ ਕੋਲ ਮੇਰੀ ਕਿਤਾਬ ਖੜੀ ਹੈ। ਹੌਕੇ ਸਾਰੇ ਰਲ ਕੇ ਰੋਏ ਸਾਹ ਵੀ ਸਾਰੇ ਮਿਲ ਕੇ ਰੋਏ। ਖਾਮੋਸ਼ ਹਵਾ ਵਿਰਲਾਪ ਹੈ ਕਰਦੀ ਬਦਲਾਂ ਲਾਈ ਖੂਬ ਝੜੀ ਹੈ। ਉਦਾਸ ਮੁਹੱਬਤ ਦੀ ਅੱਜ ਜਾਈ ਚੁੰਮਣ ਮੇਰੀ ਮੜੀ ਹੈ ਆਈ। ਮੈਂ ਤੱਕਿਆ ਮੇਰੀ ਰੂਹ ਵੀ ਰੋਈ ਕੋਲ ਮੇਰੀ ਮਹਿਬੂਬ ਖੜੀ ਹੈ। ਮੈਂ ਤੱਕਿਆ ਮੇਰੀ ਰੂਹ ਵੀ ਰੋਈ ਕੋਲ ਮੇਰੀ ਮਹਿਬੂਬ ਖੜੀ ਹੈ। ਧੰਨਵਾਦ। ਅਗਲੀ ਕਵਿਤਾ ਹੈ ਫਰੇਬ। ਮੇਰੇ ਮਨ 'ਚ ਕਮਲ ਉੱਗਿਆ ਨਟਖਟ ਸ਼ੋਕ ਅਦਾਵਾਂ। ਮੇਰਾ ਮਨ ਗਾਰ ਨਾਲ ਭਰਿਆ ਕਮਲ ਨੂੰ ਕਿੰਜ ਬਚਾਵਾਂ। ਹੌਕਿਆਂ ਦੇ ਬਿਰਖ ਨੂੰ ਛੋਹ ਕੇ ਸਿੱਲੀਆਂ ਲੰਘਣ ਹਵਾਵਾਂ। ਨੀਰ ਦਾ ਮਾਨ ਸਰੋਵਰ ਵਗੇ ਮੈਂ ਨਿਰਵਸਤਰ ਹੋ ਨਹਾਵਾਂ। ਪੀੜ ਵਿਛੋੜਾ ਸਹਿ ਨਾ ਹੋਇਆ ਤੇਰੇ ਲਈ ਕੁਝ ਕਹਿ ਨਾ ਹੋਇਆ। ਬਿਰਹੋਂ ਦਾ ਰੱਸਾ ਦੁੱਖ ਦੇ ਟਾਣੇ ਮਿਲੀਆਂ ਇਸ਼ਕ ਸਜਾਵਾਂ। ਦਿਲ ਕਰੇ ਤਾਂ ਲਿਖ ਭੇਜੀ ਦਿਲ ਕਰੇ ਤਾਂ ਮੁੜ ਆਵੀਂ। ਉਹੀ ਪੁਰਾਣਾ ਸਿਰਨਾਵਾਂ ਮੇਰਾ ਉਹੀ ਮੇਰੇ ਪਿੰਡ ਦੀਆਂ ਰਾਵਾਂ। ਦਿਨ 'ਚ ਸੜਦੇ ਰਾਤ 'ਚ ਚੜ੍ਹਦੇ ਤੂੰ ਕੀ ਜਾਣੇ ਤੇਰੇ ਲਈ ਵਰਦੇ। ਬਣ ਕੇ ਚੰਦ ਸ਼ਾਇਦ ਪੜ੍ਹ ਤੂੰ ਲਵੇਂ ਮੇਰਾ ਸਾਗਰਾਂ 'ਤੇ ਲਿਖਿਆ ਸਿਰਨਾਵਾਂ। ਰੂਹ ਵੀ ਮਰ ਗਈ ਦਿਲ ਵੀ ਮਰ ਗਿਆ ਆਖਰੀ ਸਾਹ ਗੰਗਾ 'ਚ ਤਰ ਗਿਆ। ਮਰੀਆਂ ਮੇਰੇ ਅੰਦਰ ਦੀਆਂ ਕਲਾਵਾਂ। ਬਿਰਹੋਂ ਦਾ ਇੱਕ ਧੂਣਾ ਬਲਦਾ ਹਿਜਰ ਦਾ ਧੂੰਆਂ ਸਾਹੀ ਚੜ੍ਹਦਾ। ਅੰਦਰ ਲੁਕਿਆ ਇਸ਼ਕ ਹੈ ਤੇਰਾ ਬਿਨਾਂ ਜਲੇ ਉਸਨੂੰ ਕਿੰਜ ਜਲਾਵਾਂ। ਮੈਂ ਮੁਹੱਬਤ ਦੀ ਹਾਂ ਜਾਈ ਦੇਖਣ ਬਿਰਹੋਂ ਨਗਰੀ ਆਈ। ਜਦ ਫਰੇਬ ਸਪਰਸ਼ ਹੈ ਕਰਦਾ ਤਾਂ ਮੈਂ ਪਹਿਲਾਂ ਹੀ ਮਰ ਜਾਵਾਂ। ਜਦ ਫਰੇਬ ਸਪਰਸ਼ ਹੈ ਕਰਦਾ ਤਾਂ ਮੈਂ ਪਹਿਲਾਂ ਹੀ ਮਰ ਜਾਵਾਂ। ਧੰਨਵਾਦ। ਅਗਲੀ ਕਵਿਤਾ ਬਦਨਸੀਬ। ਅੱਗਾਂ ਲੰਘ ਰਹੀ ਦੁਨੀਆ 'ਚ ਮੈਂ ਅੱਜ ਵੀ ਉੱਥੇ ਹੀ ਖੜ੍ਹਾ ਹਾਂ। ਅੱਗਾਂ ਲੰਘ ਰਹੀ ਦੁਨੀਆ 'ਚ ਮੈਂ ਅੱਜ ਵੀ ਉੱਥੇ ਹੀ ਖੜ੍ਹਾ ਹਾਂ। ਤੇਰੇ ਵੀਰਾਨੇ ਸ਼ਹਿਰ ਦੇ ਚੁਰਸਤੇ 'ਚ ਲੱਗਿਆ ਮੈਂ ਇਸ਼ਕ ਦਾ ਥੜਾ ਹਾਂ। ਕਤਲ ਮੁਹੱਬਤ ਦਾ ਨਾਮ ਮੇਰੇ ਮੈਂ
बदनसीब कच्चा कड़ा हाँ, सजदा कर कबूल मेरा, सिर झुकाए मेरे यार तेरी दहलीज ते खड़ा हाँ, सिर झुकाए मेरे यार तेरी दहलीज ते खड़ा हाँ। अगली कविता है लफ्जां दा सौदा। मेरी सुलग दी कविता नू बुझाया तू बरस के, असी खुद मेघ बने पर अथरू नू तरस गए। मेरे लफ्जां दा सौदा मंडी बेपरवाहां दी, मेरा गम सी उधारा वो भी खर्च गए। कलम याद ओनू करे विच्चों विच होके परे, याद ओदे तो शुरू वो इन्ना याद च परच गए। मंजूर ओनू ना सी जां खुदा नू, बहुत मंदिर मस्जिद गुरुद्वारे चर्च गए, बहुत मंदिर मस्जिद गुरुद्वारे चर्च गए। धन्यवाद। अगली कविता सजाए मौत। सजाए मौत मिली क्योंकि मैं चुप सी, पर किसे बोलन न दिता मेरी मोहब्बत खामोश नू। तकदा तो तड़फ जांदे नीर, साह थक जांदे प्यासे, मैं कदे ना जानिया उस दे अनजान रोस नू। तेरियां यादां दा कफन मेरी मोहब्बत दी अर्थी, की करांगा मैं देर नाल आई होश नू। ना नीर वगदा ना मैं वरके काली करदा, जे पहला आउंदी आखां बूहे उत्ते आई मौत नू, जे पहला आउंदी आखां बूहे उत्ते आई मौत नू। धन्यवाद। अगली कविता है पीर। लफ्जां तो सोना नाम तेरा मेरे लिए कसमां बन चलिया, जिंदगी दा हर एक अध्याय तेरा मेरे लिए नज़मां बन चलिया। लफ्जां तो सोना नाम तेरा मेरे लिए कसमां बन चलिया, जिंदगी दा हर एक अध्याय तेरा मेरे लिए नज़मां बन चलिया। एक रब ने कणी वरा दित्ती एक मेरी अख दा नीर कोई, तेरा दर्द ता मेरा अपना सी मेरे लिए सदमा बन चलिया। मैं कीती भगती प्रेम दी चोटी ते, पर किसे पीर सुनेहा कल्या ना, हंजुआ तो पहला होका एक मेरे लिए रस्मा बन चलिया। पीर ता पंज ही सुने सन, छेवां मीरी पीरी पीर सी, प्रेम विश्वास बाद पीर तो वो पीर कोई दसवां बन चलिया। नाम ताऊदा कविता है, रंग भी है सिया काला, जो मेरी कलम चो फुटदा है वो कोई ऐसा चश्मा बन चलिया, वो कोई ऐसा चश्मा बन चलिया। धन्यवाद। अगली कविता आखरी वर्का। डर सी किते मेरे प्यारां दियां कंधां ना खुर जान, इसलिए मैं नीर बनन तो डरदा रहा। डर सी किते मेरे प्यारां दियां कंधां ना खुर जान, इसलिए मैं नीर बनन तो डरदा रहा। खामोश रहा डर सी कि कोई लफ्ज़ तेरी रूह ना जख्मी कर दे, इसलिए मैं लफ्ज़ां दे तीर बनन तो डरदा रहा। मेरी दरगाह ते तू किसे होर नू ना मंग लवें, मैं मोया इश्क तेरा इसलिए मैं पीर बनन तो डरदा रहा। तेरे हासियां नू बन ना देवे किते बेदर्द दर्द मेरा, तेरे हासियां नू बन ना देवे किते बेदर्द दर्द मेरा, इसलिए मैं दुखां भरी जंजीर बनन तों डरदा रहा। हो ना जावे अंत मेरी कविता दे नाल, मेरी कविता दा मैं आखरी वरका अखीर बनन तों डरदा रहा। ना कन्नी मुंदरा ना हाथ च बाटा,
ਕਿਤੇ ਖੁੱਲ ਨਾ ਜਾਵੇ ਰਾਜ਼ ਤੇਰਾ ਮੇਰਾ। ਮੈਂ ਉਹ ਸ਼ਾਇਰ ਜੋ ਫਕੀਰ ਬਣਨ ਤੋਂ ਡਰਦਾ ਰਿਹਾ, ਮੈਂ ਉਹ ਸ਼ਾਇਰ ਜੋ ਫਕੀਰ ਬਣਨ ਤੋਂ ਡਰਦਾ ਰਿਹਾ। ਧੰਨਵਾਦ। ਅਗਲੀ ਕਵਿਤਾ ਹੈ ਸੁਫਨਾ। ਕੋਈ ਮੇਰੇ ਗਲ ਲੱਗ ਰੋ ਰਿਹਾ ਸੀ, ਕੋਈ ਮੇਰੇ ਗਲ ਲੱਗ ਰੋ ਰਿਹਾ ਸੀ। ਮੈਂ ਉਹਦੀਆਂ ਅੱਖਾਂ ਪੂੰਝਣ ਲਈ ਹੱਥ ਫੇਰਿਆ, ਪਰ ਇਹ ਕੀ ਮੈਂ ਇਕੱਲਾ ਅਤੇ ਹਨੇਰਾ, ਸ਼ਾਇਦ ਇਹ ਉਹਦਾ ਸੁਪਨਾ ਸੀ। ਚਾਹੁੰਦੇ ਤਾਂ ਸੀ ਮਿਲਣਾ ਇੱਕ ਦੂਜੇ ਨੂੰ, ਪਹਿਲਾਂ ਉਹ ਰੁਕੀ ਅਤੇ ਫਿਰ ਮੈਂ। ਜੇ ਲੱਗਣਾ ਸੀ ਗਲ ਇੱਕ ਦੂਜੇ ਦੇ ਤਾਂ ਇਕੱਠਿਆਂ ਨੇ ਰੁਕਣਾ ਸੀ। ਬਸ ਹੌਕਾ ਹੀ ਗੱਲ ਕਰਦਾ ਸੀ ਨਾਲ ਮੇਰੇ, ਬਸ ਹੌਕਾ ਹੀ ਗੱਲ ਕਰਦਾ ਸੀ ਨਾਲ ਮੇਰੇ। ਜਾਂ ਅੱਖਾਂ ਬਾਹਰੋਂ ਭਿੱਜ ਕੇ ਆਉਂਦੀਆਂ ਸਨ, ਹੰਝੂ ਸਪੋਟਿਆਂ ਦੀ ਛਾਂ ਨਹੀਂ ਮਿਲੀ, ਬਸ ਬਿਰਹੋਂ ਦੀ ਧੁੱਪ 'ਚ ਸੁੱਕਣਾ ਸੀ। ਕਵਿਤਾ ਦੀ ਦਰਗਾਹ 'ਤੇ ਆ ਕੇ ਉਸਨੇ ਕੀ ਤੱਕਿਆ, ਮੈਂ ਨਾਲ ਦਫਨ ਸਾਂ। ਸ਼ਾਇਦ ਉਹ ਨਹੀਂ ਸੀ ਜਾਣਦੀ ਰਾਜ਼ ਕਿ ਮੈਂ ਕਵਿਤਾ ਦੇ ਨਾਲ ਹੀ ਮੁੱਕਣਾ ਸੀ, ਕਿ ਮੈਂ ਕਵਿਤਾ ਦੇ ਨਾਲ ਹੀ ਮੁੱਕਣਾ ਸੀ। ਧੰਨਵਾਦ। ਅਗਲੀ ਕਵਿਤਾ ਹੈ ਯਾਦਾਂ ਦੀਆਂ ਝਾੜੀਆਂ। ਤੁਸੀਂ ਨਹੀਂ ਸਮਝ ਸਕਦੇ ਕਿ ਮੈਂ ਯਾਦਾਂ ਦੀਆਂ ਝਾੜੀਆਂ 'ਚ ਕਿੰਨਾ ਉਲਝਿਆ ਹਾਂ। ਤੁਸੀਂ ਨਹੀਂ ਸਮਝ ਸਕਦੇ ਕਿ ਮੈਂ ਯਾਦਾਂ ਦੀਆਂ ਝਾੜੀਆਂ 'ਚ ਕਿੰਨਾ ਉਲਝਿਆ ਹਾਂ। ਦਿਲ ਦੇ ਡੂੰਘੇ ਸਮੁੰਦਰਾਂ 'ਚ ਕਿੰਨਾ ਡੁੱਬਿਆ ਹਾਂ। ਖੰਜਰ ਹਾਂ ਜ਼ਖਮੀ ਕੋਈ, ਖੁਦ ਦੇ ਸੀਨੇ 'ਚ ਖੁੱਬਿਆ ਹਾਂ। ਸੋਚ ਵੀ ਮੇਰੀ ਪੀੜ 'ਚ ਹੈ, ਸੁਰਤ ਵੀ ਮੇਰੀ ਆਪਣੇ। ਕਮਾਨ 'ਚੋਂ ਛੱਡੇ ਤੀਰ 'ਚ ਹੈ, ਸੋਚ ਵੀ ਮੇਰੀ ਪੀੜ 'ਚ ਹੈ, ਸੁਰਤ ਵੀ ਮੇਰੀ ਆਪਣੇ। ਕਮਾਨ 'ਚੋਂ ਛੱਡੇ ਤੀਰ 'ਚ ਹੈ, ਯਾਦ ਤੇਰੀ ਖਾਕ ਹੋ ਜਾਣੀ, ਅੱਖਿਓਂ ਵਗਦੇ ਨੀਰ 'ਚ ਹੈ। ਕੰਡਾ ਹਾਂ ਜੰਗਲੀ ਕੋਈ, ਖੁਦ ਦੇ ਪੈਰ 'ਚ ਖੁੱਬਿਆ ਹਾਂ। ਮਿਲਾਪ ਆਪਣੇ ਦਾ ਵੇਲਾ ਅਜੇ ਕਿੰਨੀ ਕੁ ਦੂਰ ਹੈ, ਪਰ ਤੇਰਾ ਮੁਖੜਾ ਮੇਰੀਆਂ ਗਜ਼ਲਾਂ ਦੇ ਮੁਖੜੇ 'ਚ ਅੱਜ ਵੀ ਮਸ਼ਹੂਰ ਹੈ। ਸ਼ਾਇਰ ਹਾਂ ਛੱਲਾ ਕੋਈ, ਤੇਰੀ ਯਾਦ 'ਚ ਡੁੱਬਿਆ ਹਾਂ। ਸ਼ਾਇਰ ਹਾਂ ਛੱਲਾ ਕੋਈ, ਤੇਰੀ ਯਾਦ 'ਚ ਡੁੱਬਿਆ ਹਾਂ। ਧੰਨਵਾਦ। ਅਗਲੀ ਕਵਿਤਾ ਹੈ ਸ਼ਮਾ। ਸੋਚਦਾ ਹਾਂ ਸਮਾਂ ਜੋ ਅੱਗੇ ਲੰਘ ਗਿਆ ਹੈ, ਪਿੱਛੇ ਮੁੜ ਮੈਨੂੰ ਤੱਕ ਲਵੇ ਅਤੇ ਮੈਨੂੰ ਵੀ ਆਪਣੇ ਨਾਲ ਲੈ ਚੱਲੇ। ਉਸਦੇ ਹੱਥਾਂ 'ਚ ਹੱਥ ਉਹ ਕਹੇ ਕੁਝ ਤੇ ਮੈਂ ਸੁਣਾ, ਸਮਾਂ ਬਣ ਕੇ ਕੋਈ ਸ਼ਮਾਂ ਆਪਣੀ ਜਿਹੀ ਚਾਲ ਲੈ ਚੱਲੇ। ਉਸਦੇ ਛੂੰਹਦਿਆਂ ਹੀ ਸ਼ਾਇਦ ਘੱਟ ਜਾਵੇ ਦਰਦ ਮੇਰਾ, ਫਿਰ ਤੋਂ ਅਹਿਸਾਸ ਹੋਵੇ ਜਿਵੇਂ ਕਿਸੇ ਰੂਹ ਨੂੰ ਸਪਰਸ਼ ਕੀਤਾ, ਨਾਲ ਉਹ ਮੇਰਾ ਦਰਦ ਕਮਾਲ ਲੈ ਚੱਲੇ। ਲਿਖਦਾ ਲਿਖਦਾ ਖੁਦ ਲਫ਼ਜ਼ ਬਣ ਗਿਆ, ਲਿਖਦਾ ਲਿਖਦਾ ਖੁਦ ਲਫ਼ਜ਼ ਬਣ ਗਿਆ, ਪਰ ਕਵਿਤਾ 'ਚ ਕਦੇ ਜ਼ਿਕਰ ਉਹਦਾ ਕੀਤਾ ਨਾ। ਅੱਜ ਬਣ ਕੇ ਉਹ ਪਾਠਕ ਕਿਤਾਬਾਂ 'ਚੋਂ ਭਾਲ ਲੈ ਚੱਲੇ। ਮਰ ਗਿਆ ਕਵੀ, ਕਵਿਤਾ ਅਜੇ ਜਿੰਦਾ ਹੈ। ਮਰ ਗਿਆ ਕਵੀ, ਕਵਿਤਾ ਅਜੇ ਜਿੰਦਾ ਹੈ। ਮਰ ਗਿਆ ਹੌਕਾ, ਨੀਰ ਅਜੇ ਜਿੰਦਾ ਹੈ। ਉਹ ਵੀ ਹੈ ਜੇ ਜਿੰਦਾ ਤਾਂ ਬਣ ਕੇ ਇਸ਼ਕ ਕਬਰ 'ਚੋਂ ਉਠਾਲ ਲੈ ਚੱਲੇ। ਉਹ ਵੀ ਹੈ ਜੇ ਜਿੰਦਾ ਤਾਂ ਬਣ ਕੇ ਇਸ਼ਕ ਕਬਰ 'ਚੋਂ ਉਠਾਲ ਲੈ ਚੱਲੇ। ਧੰਨਵਾਦ। ਅਗਲੀ ਕਵਿਤਾ ਹੈ ਮੱਸਿਆ। ਮੱਸਿਆ ਗਮਾਂ ਦੀ ਦਰਦਾਂ ਦਾ ਹਨੇਰ ਹੈ, ਮੈਂ ਪੁੱਛਾਂ ਮੋਏ ਯਾਰ ਨੂੰ ਸਵੇਰ ਹੋਣ 'ਚ ਕਿੰਨੀ ਕੁ ਦੇਰ ਹੈ। ਮੁਹੱਬਤ ਚੌਕ 'ਚ ਕਤਲ ਹੋਈ,
ਵੇਖ ਉਸਨੂੰ ਹਰ ਅੱਖ ਰੋਈ, ਹਿਜਰ ਦੇ ਰੁੱਖ ਥੱਲੇ ਵਫਾ ਦਾ ਖੂਹ, ਇਹ ਤੇਰਾ ਹੀ ਸ਼ਹਿਰ ਹੈ। ਮੇਰੀ ਨਾਗਾਂ ਨਾਲ ਦੋਸਤੀ ਕਿਉਂ ਤੈਨੂੰ ਚੰਗੀ ਨਹੀਂ ਲੱਗਦੀ, ਜਾਂ ਡਰ ਹੈ ਡੰਗ ਨਾ ਲੈਣ, ਪਰ ਤੇਰਾ ਗਮ ਵੀ ਤਾਂ ਜ਼ਹਿਰ ਹੈ। ਪੰਨਿਆਂ 'ਤੇ ਲਿਖਣ ਬਹਿ ਜਾਂਦਾ ਹਾਂ ਤੇਰੀ ਮੇਰੀ ਜੀਵਨੀ, ਜਦੋਂ ਉੱਠਦੀ ਤੇ ਦਿਲ ਸਮੁੰਦਰ 'ਚੋਂ ਤੇਰੇ ਨਾਂ ਦੀ ਕੋਈ ਲਹਿਰ ਹੈ। ਜਦੋਂ ਉੱਠਦੀ ਦਿਲ ਸਮੁੰਦਰ 'ਚੋਂ ਤੇਰੇ ਨਾਂ ਦੀ ਕੋਈ ਲਹਿਰ ਹੈ। ਧੰਨਵਾਦ। ਅਗਲੀ ਕਵਿਤਾ ਹੈ ਕੋਈ ਆਪਣਾ। ਮੇਰੇ ਦਿਲ ਦੀ ਮੌਣ 'ਤੇ ਸਾਹਾਂ ਦਾ ਦੀਪ ਜਗਦਾ, ਅੱਜ ਕੋਈ ਆਪਣਾ ਬੁਝਾ ਕੇ ਤੁਰ ਗਿਆ। ਮੇਰੇ ਦਿਲ ਦੀ ਮੌਣ 'ਤੇ ਸਾਹਾਂ ਦਾ ਦੀਪ ਜਗਦਾ, ਅੱਜ ਕੋਈ ਆਪਣਾ ਬੁਝਾ ਕੇ ਤੁਰ ਗਿਆ। ਜੋ ਆਖਦਾ ਸੀ ਮੁਸਕਾਨ ਉਹ ਬੇਦਰਦ ਹੋਇਆ, ਅੱਜ ਕੋਈ ਆਪਣਾ ਰੁਆ ਕੇ ਤੁਰ ਗਿਆ। ਉਹ ਡੰਗ ਗਿਆ ਬੁੱਕਲ ਦਾ ਨਾਗ ਬਣ, ਉਹ ਡੰਗ ਗਿਆ ਬੁੱਕਲ ਦਾ ਨਾਗ ਬਣ, ਅੱਜ ਕੋਈ ਆਪਣਾ ਜ਼ਹਿਰ ਪਿਲਾ ਕੇ ਤੁਰ ਗਿਆ। ਉਹ ਹਨੇਰੇ 'ਚ ਨਿਕਲਦਾ ਸੁਬਾ ਲੁਕ ਜਾਂਦਾ, ਅੱਜ ਮੁਜਰਿਮ ਹੋ ਮੁਨਸਿਫ ਕੋਈ ਸਜ਼ਾ ਸੁਣਾ ਕੇ ਤੁਰ ਗਿਆ। ਕਤਲ ਇਸ਼ਕ ਦਾ ਨਾਮ ਮੇਰੇ, ਲਾਸ਼ ਮੇਰੀ ਤੇ ਖੰਜਰ ਵੀ। ਕਤਲ ਇਸ਼ਕ ਦਾ ਨਾਮ ਮੇਰੇ, ਲਾਸ਼ ਮੇਰੀ ਤੇ ਖੰਜਰ ਵੀ, ਅੱਜ ਕੋਈ ਆਪਣਾ ਇਲਜ਼ਾਮ ਲਗਾ ਕੇ ਤੁਰ ਗਿਆ। ਜੋ ਆਖਦਾ ਸੈ ਤੂੰ ਨਾਮ ਮੇਰਾ, ਅੱਜ ਕੋਈ ਆਪਣਾ ਨਾਮ ਭੁਲਾ ਕੇ ਤੁਰ ਗਿਆ। ਜੋ ਆਖਦਾ ਸੈਂ ਤੂੰ ਨਾਮ ਮੇਰਾ, ਅੱਜ ਕੋਈ ਆਪਣਾ ਨਾਮ ਭੁਲਾ ਕੇ ਤੁਰ ਗਿਆ। ਚੁਗਦੀ ਸਾਂ ਚੋਗ ਜਿਸ ਦੀ ਰੂਹ ਦੀ ਧਰਤ ਤੋਂ, ਅੱਜ ਕੋਈ ਆਪਣਾ ਜਾਲ ਵਿਛਾ ਕੇ ਤੁਰ ਗਿਆ। ਉਸ ਦੇ ਹੋਠਾਂ ਦੇ ਨਿਸ਼ਾਨ ਜਿਸਮ ਮੇਰੇ 'ਤੇ ਸਨ, ਅੱਜ ਕੋਈ ਆਪਣਾ ਬਦਨਾਮ ਬਣਾ ਕੇ ਤੁਰ ਗਿਆ। ਉਸਨੇ ਸਾਹ ਮੰਗੀ ਮੈਂ ਵਿਦਾ ਹੋਇਆ, ਅੱਜ ਕੋਈ ਆਪਣਾ ਆਜ਼ਮਾ ਕੇ ਤੁਰ ਗਿਆ। ਪੰਛੀ ਖੁਸ਼ੀ ਦਾ ਕੂਹੂ ਕੂ ਕਰਦਾ, ਅੱਜ ਕੋਈ ਆਪਣਾ ਉਡਾ ਕੇ ਤੁਰ ਗਿਆ। ਨੀਰ ਜਿਹਾ ਜੋ ਡਰਦਾ ਸੀ ਭਾਫ ਹੋਣ ਤੋਂ, ਅੱਜ ਕੋਈ ਆਪਣਾ ਜਲਾ ਕੇ ਤੁਰ ਗਿਆ। ਸਾਹਾਂ 'ਚੋਂ ਸਾਹ ਪੀ ਨਸ਼ੇ 'ਚ ਮਸਤ ਹੋ, ਅੱਜ ਕੋਈ ਆਪਣਾ ਦਗਾ ਕਮਾ ਕੇ ਤੁਰ ਗਿਆ। ਅੱਜ ਕੋਈ ਆਪਣਾ ਦਗਾ ਕਮਾ ਕੇ ਤੁਰ ਗਿਆ। ਧੰਨਵਾਦ। ਅਗਲੀ ਕਵਿਤਾ ਹੈ ਅਲਵਿਦਾ। ਇੱਕ ਮੰਗਿਆ ਪਿਆਰ ਉਸ ਤੋਂ, ਤੂੰ ਦੱਸ ਦਿਲਾ ਮੈਂ ਹੋਰ ਕੀ ਲਿਆ। ਇੱਕ ਮੰਗਿਆ ਪਿਆਰ ਉਸ ਤੋਂ, ਤੂੰ ਦੱਸ ਦਿਲਾ ਮੈਂ ਹੋਰ ਕੀ ਲਿਆ। ਫੱਟ ਇਸ਼ਕ ਦੇ ਕੋਟੀ ਪਾ ਆਹਾਂ 'ਚ ਅਥਰੂ, ਮੈਂ ਸਭ ਨੂੰ ਸੀ ਲਿਆ। ਸਹਾਰਾ ਗੀਤਾਂ ਤੇ ਗਜ਼ਲਾਂ ਦਾ ਬਸ ਬਹੁਤਾ, ਸਹਾਰਾ ਗੀਤਾਂ ਤੇ ਗਜ਼ਲਾਂ ਦਾ ਬਸ ਬਹੁਤਾ, ਜੋ ਉਸ ਤੋਂ ਬਗੈਰ ਜੀ ਲਿਆ। ਅਲਵਿਦਾ ਯਾਰੋ, ਆਖਰੀ ਅਥਰੂ ਮੇਰੀ ਅੱਖ ਦਾ ਮੇਰੇ ਹੋਠਾਂ ਨੇ ਪੀ ਲਿਆ। ਆਖਰੀ ਅਥਰੂ ਮੇਰੀ ਅੱਖ ਦਾ ਮੇਰੇ ਹੋਠਾਂ ਨੇ ਪੀ ਲਿਆ। ਧੰਨਵਾਦ। ਅਗਲੀ ਕਵਿਤਾ ਹੈ ਅਥਰੂ ਦਾ ਕਤਲ। ਆਪਣੇ ਤੇ ਤੇਰੇ ਇਸ਼ਕ ਦੀ ਪੀੜ ਲਿਖਦਾ ਲਿਖਦਾ ਅੱਜ ਇੱਕ ਸ਼ਾਇਰ ਮਰ ਗਿਆ। ਆਪਣੇ ਤੇ ਤੇਰੇ ਇਸ਼ਕ ਦੀ ਪੀੜ ਲਿਖਦਾ ਲਿਖਦਾ ਅੱਜ ਇੱਕ ਸ਼ਾਇਰ ਮਰ ਗਿਆ। ਤੂੰ ਅਥਰੂ ਅੱਖ 'ਚ ਕਤਲ ਕਰ ਦਿੱਤਾ, ਤੇ ਆਖਦੀ ਏ ਕੋਈ ਗੈਰ ਮਰ ਗਿਆ। ਮੋਇਆ ਮੁੱਖ ਦੇਖ ਆਪਣੇ ਗੀਤ ਦਾ, ਤੇਰੇ ਅੰਦਰ ਦਾ ਕਿਉਂ ਜ਼ਹਿਰ ਮਰ ਗਿਆ। ਸੱਚ ਤਾਂ ਇਹ ਹੈ ਯਾਰੋ, ਇੱਕ ਪਾਠਕ ਦੇ ਬਾਝੋਂ ਅੱਜ
ਸ਼ਬਦਾਂ ਦਾ ਸ਼ਹਿਰ ਮਰ ਗਿਆ। ਸੱਚ ਤਾਂ ਇਹ ਹੈ ਯਾਰੋ, ਇੱਕ ਪਾਠਕ ਦੇ ਵਾਜੋਂ ਅੱਜ ਸ਼ਬਦਾਂ ਦਾ ਸ਼ਹਿਰ ਮਰ ਗਿਆ। ਅਗਲੀ ਕਵਿਤਾ ਹੈ ਬਦਦੁਆ। ਜੋ ਕਰਦਾ ਸੀ ਹਰ ਰੋਜ਼ ਦੁਆਵਾਂ, ਅੱਜ ਬਦਦੁਆ ਦੇਵੇ ਉਹ ਆਪਣੀ ਅਜ਼ੀਜ਼ ਨੂੰ। ਜੋ ਕਰਦਾ ਸੀ ਹਰ ਰੋਜ਼ ਦੁਆਵਾਂ, ਅੱਜ ਬਦਦੁਆ ਦੇਵੇ ਉਹ ਆਪਣੇ ਅਜ਼ੀਜ਼ ਨੂੰ। ਜੋ ਆਖਦਾ ਸੈਂ ਉਸਨੂੰ ਤੂੰ ਨਸੀਬ ਮੇਰਾ, ਅੱਜ ਕੋਸਦਾ ਹੈ ਆਪੇ ਉਹ ਆਪਣੇ ਨਸੀਬ ਨੂੰ। ਦੇਖਦੇ ਸੈਂ ਆਪਾਂ ਉਹ ਜਿਸ ਦੇ ਵਿੱਚੋਂ ਅੱਜ ਦੂਰ ਪਿਆ ਕਰਦਾ, ਉਹ ਉਸ ਸਭ ਤੋਂ ਕਰੀਬ ਨੂੰ। ਮੰਨਿਆ ਕਿ ਤੂੰ ਲਫ਼ਜ਼ ਅੱਖਰ ਵਾ ਕੇ, ਪਰ ਕਿੰਜ ਨਾਮ ਤੇਰਾ ਦੇ ਦਿਆਂ ਇਸ ਕਵਿਤਾ ਅਜੀਬ ਨੂੰ। ਪਰ ਕਿੰਜ ਨਾਮ ਤੇਰਾ ਦੇ ਦਿਆਂ ਇਸ ਕਵਿਤਾ ਅਜੀਬ ਨੂੰ। ਧੰਨਵਾਦ। ਅਗਲੀ ਕਵਿਤਾ ਹੈ ਬੇਦਰਦ। ਮੈਂ ਦਰਦ 'ਚ ਸੀ ਜਾਂ ਦਰਦ ਮੇਰੇ 'ਚ ਸੀ, ਇਹ ਸੋਚ ਸੋਚ ਕੇ ਮੈਂ ਬੇਦਰਦ ਹੋ ਗਿਆ। ਮੈਂ ਦਰਦ 'ਚ ਸੀ ਜਾਂ ਦਰਦ ਮੇਰੇ 'ਚ ਸੀ, ਇਹ ਸੋਚ ਸੋਚ ਕੇ ਮੈਂ ਬੇਦਰਦ ਹੋ ਗਿਆ। ਨਫ਼ਰਤ 'ਚ ਰਿਹਾ ਸਦਾ ਸੋਚ ਸੋਚ ਕੇ ਦਗਾ, ਲੂ ਬਣ ਗਿਆ ਵਗਿਆ ਪਿੰਡ ਤੋਂ, ਤੇਰੇ ਸ਼ਹਿਰ ਆਸਰਦ ਹੋ ਗਿਆ। ਕਤਲ ਵਫਾ ਤੇ ਇਸ਼ਕ ਦਾ ਮੈਂ ਕਰਾਂ, ਕਤਲ ਵਫਾ ਤੇ ਇਸ਼ਕ ਦਾ ਮੈਂ ਕਰਾਂ, ਨਾਮ ਮੇਰਾ ਵੀ ਕਾਤਲਾਂ 'ਚ ਦਰਜ ਹੋ ਗਿਆ। ਮੈਂ ਬੱਦਲ ਜੋ ਤੂੰ ਵਰਨ ਨਾ ਦਿੱਤਾ, ਮੈਂ ਵਰਨ ਤੋਂ ਪਹਿਲਾਂ ਲਿਸ਼ਕ ਕੇ ਗਰਜ ਹੋ ਗਿਆ। ਬੇਪਨਾ ਖੂਬਸੂਰਤ ਅੱਲੜ ਦੇ ਮੂੰਹੋਂ ਬੋਲਿਆ ਲਫ਼ਜ਼, ਅੱਜ ਬਣ ਕੇ ਗਜ਼ਲ ਖੁਦ ਦੇ ਮੂੰਹੋਂ ਅਰਜ਼ ਹੋ ਗਿਆ। ਅੱਜ ਬਣ ਕੇ ਗਜ਼ਲ ਖੁਦ ਦੇ ਮੂੰਹੋਂ ਅਰਜ਼ ਹੋ ਗਿਆ। ਧੰਨਵਾਦ। ਅਗਲੀ ਕਵਿਤਾ ਹੈ ਸਲੀਬ। ਉਸ ਤੋਂ ਦੂਰ ਬਹੁਤ ਹੀ ਦੂਰ, ਪਰ ਉਹ ਕਰੀਬ ਹੋਰ ਵੀ ਕਰੀਬ। ਉਸ ਤੋਂ ਦੂਰ ਬਹੁਤ ਹੀ ਦੂਰ, ਪਰ ਉਹ ਕਰੀਬ ਹੋਰ ਵੀ ਕਰੀਬ। ਸਾਹ ਨੂੰ ਦੂਰ ਕਰਾਂ ਤਾਂ ਮੈਂ ਹੀ ਮਰਾਂ, ਕਿਹੋ ਜਿਹੇ ਨੇ ਮੇਰੇ ਨਸੀਬ। ਹੇ ਇਸ਼ਕ ਖੁਦਾ ਅੱਜ ਮੇਰੀ ਕਜ਼ਾ, ਮੇਰੀ ਗਜ਼ਲ ਵੀ ਈਸਾ ਮੇਰਾ ਪੰਨਾ ਵੀ ਸਲੀਬ। ਹੇ ਇਸ਼ਕ ਖੁਦਾ ਅੱਜ ਮੇਰੀ ਕਜ਼ਾ, ਮੇਰੀ ਗਜ਼ਲ ਵੀ ਈਸਾ ਮੇਰਾ ਪੰਨਾ ਵੀ ਸਲੀਬ। ਧੰਨਵਾਦ। ਅਗਲੀ ਕਵਿਤਾ ਹੈ ਵਜ੍ਹਾ। ਅੱਜ ਚਿਰਾਂ ਪਿੱਛੋਂ ਪੁੱਛੀ ਕਿਸੇ ਦਰਦ ਦੀ ਵਜ੍ਹਾ, ਪਰ ਪਾਕ ਸੱਚ ਮੈਂ ਦੱਸ ਨਾ ਸਕਿਆ। ਉਹਦੇ ਨੈਣ ਸਨ ਲਿਸ਼ਕਦੇ ਖੰਜਰ, ਸ਼ਰੇਆਮ ਹੋਇਆ ਮੈਂ ਕਤਲ ਬਚ ਨਾ ਸਕਿਆ। ਕਾਲੀ ਰਾਤ ਦੇ ਗਲ ਲੱਗ ਰੋਇਆ, ਕਾਲੀ ਰਾਤ ਦੇ ਗਲ ਲੱਗ ਰੋਇਆ, ਗਮ ਮੇਰਾ ਪਰਛਾਵਾਂ ਮੈਂ ਹੱਸ ਨਾ ਸਕਿਆ। ਅੱਜ ਉਸਨੇ ਫਿਰ ਪੜ ਗਜ਼ਲ ਪੁੱਛੀ ਵਜ੍ਹਾ, ਅੱਜ ਉਸਨੇ ਫਿਰ ਪੜ ਗਜ਼ਲ ਪੁੱਛੀ ਵਜ੍ਹਾ, ਵਜ੍ਹਾ ਨੂੰ ਵਜ੍ਹਾ ਮੈਂ ਦੱਸ ਨਾ ਸਕਿਆ, ਵਜ੍ਹਾ ਨੂੰ ਵਜ੍ਹਾ ਮੈਂ ਦੱਸ ਨਾ ਸਕਿਆ। ਧੰਨਵਾਦ। ਅਗਲੀ ਕਵਿਤਾ ਹਸ਼ਰ ਦੇ ਦਿਨ। ਮੇਰੇ ਮਰਨ ਪਿੱਛੋਂ ਮੇਰੀ ਮੜੀ 'ਤੇ ਮੇਰੀ ਯਾਦ 'ਚ ਦੀਵੇ ਜਗਾਏ ਜਾਣਗੇ। ਮੇਰੇ ਮਰਨ ਪਿੱਛੋਂ ਮੇਰੀ ਮੜੀ 'ਤੇ ਮੇਰੀ ਯਾਦ 'ਚ ਦੀਵੇ ਜਗਾਏ ਜਾਣਗੇ। ਉਸ ਰੋਜ਼ ਮੇਰੀ ਕਵਿਤਾ ਵੱਲੋਂ ਮੇਰੀ ਯਾਦ 'ਚ ਹੰਝੂ ਵਹਾਏ ਜਾਣਗੇ। ਇੱਕ ਤੇਰੇ ਨਾਂ ਦਾ, ਇੱਕ ਮੇਰੇ ਨਾਂ ਦਾ, ਉਸ ਵੱਲੋਂ ਫੁੱਲ ਦੋ ਉਗਾਏ ਜਾਣਗੇ। ਰੋਜ਼ੇ ਰੱਖ ਹਸ਼ਰ ਦੇ ਦਿਨ ਯਾਰੋ, ਅਮਰ ਗੀਤ ਮੇਰੇ ਮੜੀਆਂ 'ਤੇ ਗਾਏ ਜਾਣਗੇ, ਅਮਰ ਗੀਤ ਮੇਰੇ ਮੜੀਆਂ 'ਤੇ ਗਾਏ ਜਾਣਗੇ। ਧੰਨਵਾਦ।
अगली कविता है कविता। दीवा मेरी मड़ी ते इश्क दा जगाउंदी ए, फिर तो सुतड़े इश्क नू क्यों ओ जगाउंदी ए। दीवा मेरी मड़ी ते इश्क दा जगाउंदी ए, फिर तो सुतड़े इश्क नू क्यों ओ जगाउंदी ए। मत्था मेरा चुम के की साबत उसने करना, मत्था मेरा चुम के की साबत उसने करना, उसनू आखो रहन दे क्यों ओ उठाउंदी ए। मैनू होठी ला के केड़ा उस पाक हो जाना, मैनू होठी ला के केड़ा उस पाक हो जाना, दिल दे मरन पिछों हर धड़कन पछताउंदी ए। तेरा मेरा साथ बस इन्ना ही सी दोस्ता, जिंदगी नाल रुसे यार नू जिंदगी मनाउंदी ए। इश्क तेरे नू तरसदा मैं प्यासा ही मर गया, हुण क्यों प्यासे इश्क नू अथरू पियाउंदी ए। बन गया हां कहानी मैं कदे जो शायर सी, पर कविता मेरी कब्र ते अज वी आउंदी ए। बन गया हां कहानी मैं कदे जो शायर सी, पर कविता मेरी कब्र ते अज वी आउंदी ए। धन्यवाद। अगली कविता है जोत। ओ बेवफा अग्नि बलदी रही अनंत काल तक, अज भी मेरे मुख अंदर दुआवां दी जोत जले। साड़ देवे रूह तक मैनू गल ला के, ओ अज भी मेरे घर अगे रावां दी जोत जले। दे दुख पीड़ तनहाई चाहे रत निचोड़ लै, दे दुख पीड़ तनहाई चाहे रत निचोड़ लै, अज भी मेरे दिल अंदर हावां दी जोत जले। रुखां उजाड़ां दा बहार दी उड़ीक च, रुखां उजाड़ां दा बहार दी उड़ीक च, अज भी मेरे जिस्म अंदर सावां दी जोत जले। अज भी मेरे जिस्म अंदर सावां दी जोत जले। धन्यवाद। अगली कविता है पतझड़। मींह दा पानी खारा शायद रब भी रोया है, मींह दा पानी खारा शायद रब भी रोया है, हवा भी है खामोश नहीं दसती की होया है। कल्ला कल्ला पत्ता रुख दा धरती ते आन डिगा, लगदा है पतझड़ ने अंदर तक झंझोया है। आखण सोहनी रात चाननी देखण लैके छाननी, की जानण ए लोक आकल हनेरा दिन ने सिर ते ढोया है। चलो जंगल धूणा ला लईए थोड़ी पिंडे धूफ रमा लईए, आखे क्यों बाहर दिखावे करदा है अंदर जेड़ा यार लकोया है। आखे क्यों बाहर दिखावे करदा है अंदर जेड़ा यार लकोया है। धन्यवाद। अगली कविता है चानण। मैं कविता नू जो दस लिखांगा, तू अपना कोई ता अपना कोई रहस लिखांगा। मैं कविता नू जो दस लिखांगा ता अपना कोई रहस लिखांगा, नेकी फर्ज प्यार मोहब्बत ते कोई कौड़ा सच लिखांगा। नानक गोविंद फरीद जो दित्ती ऐसी ही कोई मत लिखांगा। फिकर ना कर मैं परदेसों आया अपना पिंड ते सत लिखांगा। तोड़ ना मैनू मैं मर जावांगा, तोड़ ना मैनू मैं मर जावांगा, दिल हां खुद नू किवें कच लिखांगा। चानण नाम दिन दा जाया रातां तो किवें बच लिखांगा। खुलना अजे भेत नी राते अपनी मौत तेरा हथ लिखांगा। नफरत तेरी सह ना होनी हुण अपने वलों
बस लिखांगा नफरत तेरी सह ना होनी हूँ अपने वालों बस लिखांगा। अगली कविता है इंसाफ। रत चूस के मेरी रूह विचों हूँ क्यों अखियां फेरियां वे, तू इकला मेरी लई लख वर्गा, तू इकला मेरे लिए लख वर्गा, तेरे लिए मेरे जियां फिरन बथेरियां वे, तेरे दिल ते इश्क दी रहे वरखा, झुलन मेरे दिल ते गम हनेरियां वे, मैं हाथ जोड़ जोड़ इंसाफ मंगा, जे तू ला ले इश्क कचहरियां वे मैं लख सोचां के उड़ जान किधरे, वे मैं लख सोचां के उड़ जान किधरे, पर यादां तेरियां मन च ठहरियां वे, पढ़ कविता शायद तू जान जावे, मैं गल्लां लिखियां तेरियां मेरियां वे, सुबह होवे तां तक्का मुख तेरा, सोचां रात नूं बुण बुण उधेड़ियां वे, गल्लां बार बार हंझुआं नाल सिंजियां, असीं अखियां दियां खूहियां गेड़ियां वे, पैणां दे वंगां इश्क दियां, पहना दे वंगां इश्क दियां, आके ला दे हिजर दियां बेड़ियां वे, जिसम मेरे नूं चाढ़ दियां लोर कोई, तरजां रूह तेरी ने छेड़ियां वे, रुत बहार नूं रुत बहार आई तू ना मुड़िया, रुत बहार आई तू ना मुड़िया, पत्ते कढ आईयां किकरां बेरियां वे, पत्ते कढ आईयां किकरां बेरियां वे। अगली कविता है वारिस। मंगदे ने आशिक जिसनू देख दुआ यार दी, मंगदे ने आशिक जिसनू देख दुआ यार दी, या खुदा क्यों उना तारियां नू तोड़दा, बन जांदे ने जो वाक कंडियाली थोर जई, क्यों शायर उना लफज अंगियारियां नू जोड़दा, लभदा कोई बंदा जोग दे तू लायक, लभदा कोई बंदा जोग दे तू लायक, जो पहलां तो ने जोगी क्यों उना प्यारियां नू मोड़दा, उना आख्या गुलाब ताऊ खुशबू तेरी बनी, उनू आख्या गुलाब ताऊ खुशबू तेरी बनी, हूँ आखे खारा नाल सांझ कह के मुख मोड़दा, उदों आख्या कि तू मला लुडने दा चेला, हूँ ला दे रांझा पार क्यों अद विच डोबदा, तू तो आखदा सी कि वारस तू शाह दा, तू तो आखदा सी कि वारस तू शाह दा, हुण कर हीर पूरी क्यों अद विच छोड़दा, हुण कर हीर पूरी क्यों अद विच छोड़दा। अगली कविता है मौत तों पार। हाँ प्रचंड काली तिखी धार, हाँ प्रचंड काली तिखी धार, हाँ तू योद्धा बन मैं तलवार, हाँ कर दे विद्रोह बन जा बागी, तू करता सही मैं वार, हाँ विच भरूण दे ना मार मैनू, लवांगी बदला मैं दुर्गा अवतार, हाँ क्यों रुस गई ये कविता नाल मेरे, मैं तेरा कविया जिहा पुराना यार, हाँ तेरा इनकार सही पर हाँ विच सीने तेरे, तेरा इनकार सही पर हाँ विच सीने तेरे, ए वी है सच तेरा पहला प्यार, हाँ जलना ना तेरे तो ना नफरत तेरी तो, मैं भी हाँ इश्क मौत तो पार, हाँ लिखिया कलम नाल नाम है जफरनामा, ना लहू ना लाश मैं ऐसा हथियार, हाँ किसे खुदा आख्या किसे इश्क आख्या, तू सूली बन मैं तैयार, हाँ किसे खुदा आख्या किसे इश्क आख्या, तू सूली बन मैं तैयार, हाँ। धन्यवाद। अगली कविता है ख्वाहिश। उस अगे लंघे शख्स दे मैं मगर चलदा रहा,
ਉਸ ਅੱਗੇ ਲੰਘੇ ਸ਼ਖਸ ਦੇ ਮੈਂ ਮਗਰ ਚੱਲਦਾ ਰਿਹਾ, ਪੌਣਾ ਚ ਰਲਿਆ ਸਾਹ ਉਸਦਾ ਮੇਰੇ ਸਾਹਾਂ ਚ ਰਲਦਾ ਰਿਹਾ। ਦਿਨ ਚੜ੍ਹਦੇ ਉਸਦਾ ਪਰਛਾਵਾਂ ਮੇਰੇ ਕੋਲ ਆਉਂਦਾ ਤੇ ਰਾਤਾਂ ਨੂੰ ਵੀ ਦੀਵਾ ਉਸਦੇ ਇਸ਼ਕ ਦਾ ਬਲਦਾ ਰਿਹਾ। ਮੁਨਾਸਿਬ ਨਾ ਸਮਝਿਆ ਉਸਨੇ ਇੱਕ ਵਾਰ ਵੀ ਰੁਕਣਾ, ਜੋਬਨ ਉਹਦੀ ਮਹਿਕ ਦਾ ਹੌਲੀ ਹੌਲੀ ਢਲਦਾ ਰਿਹਾ। ਉਸਨੇ ਸੁਣੇ ਹੀ ਨਹੀਂ ਜਾਂ ਉਹਨਾਂ ਦੱਸੇ ਹੀ ਨਹੀਂ, ਮੈਂ ਹਰ ਪਲ ਪੌਣਾ ਨੂੰ ਸੁਨੇਹਾ ਘੱਲਦਾ ਰਿਹਾ। ਉਸਦੀ ਖੁਆਹਿਸ਼ ਹੀ ਸੀ ਐਸੀ ਕਿ ਹਰ ਹੰਝੂ ਹੋਠਾਂ ਨੂੰ ਚੁੰਮ ਚੁੰਮ ਰੇਤੇ 'ਤੇ ਡਿੱਗਿਆ ਅਤੇ ਰੇਤ 'ਚ ਹੀ ਰਲਦਾ ਰਿਹਾ। ਇੱਕ ਸ਼ਾਇਰ ਜੋ ਚੱਲਦਾ ਚੱਲਦਾ ਵਕਤ ਬਣਿਆ ਫਰਿਆਦ ਅਤੇ ਅੰਤ 'ਚ ਸ਼ਬਦ, ਪਰ ਚੱਲਦਾ ਰਿਹਾ ਚੱਲਦਾ ਰਿਹਾ। ਇੱਕ ਸ਼ਾਇਰ ਜੋ ਚੱਲਦਾ ਚੱਲਦਾ ਵਕਤ ਬਣਿਆ ਫਰਿਆਦ ਅਤੇ ਅੰਤ 'ਚ ਸ਼ਬਦ, ਪਰ ਚੱਲਦਾ ਰਿਹਾ ਚੱਲਦਾ ਰਿਹਾ। ਧੰਨਵਾਦ। ਅਗਲੀ ਕਵਿਤਾ ਹੈ ਉਹ ਪਲ। ਮੁਲਾਕਾਤ ਅੱਜ ਦੀ ਰਾਤੀ ਲੱਗ ਰਹੀ ਹੈ ਬੜੀ ਜਜ਼ਬਾਤੀ, ਜਾਣਦਾ ਅਸੀਂ ਮਿਲਣਾ ਦੁਆਰਾ, ਪਰ ਕਿਉਂ ਲੱਗ ਰਹੇ ਹਨ ਆਖਰੀ ਪਲ ਮੇਰੇ ਸਾਥੀ। ਤੇਰੇ ਇਕੱਲੇਪਣ ਬਾਰੇ, ਮੇਰੇ ਇਕੱਲੇਪਣ ਬਾਰੇ ਸੋਚ ਕੇ ਡਰ ਜਿਹਾ ਬੈਠ ਗਿਆ। ਸੱਚ ਇਉਂ ਲੱਗ ਰਿਹਾ ਹੈ ਜਿਵੇਂ ਹੋਵਣ ਆਖਰੀ ਪਲ ਮੇਰੇ ਸਾਥੀ। ਤੇਰੇ ਮੇਰੇ ਅੱਡ ਹੋਣ ਦਾ ਫੈਸਲਾ ਮੇਰਾ ਸੀ ਜਾਂ ਹਾਲਾਤਾਂ ਦਾ? ਤੇਰੇ ਮੇਰੇ ਅੱਡ ਹੋਣ ਦਾ ਫੈਸਲਾ ਮੇਰਾ ਸੀ ਜਾਂ ਹਾਲਾਤਾਂ ਦਾ? ਪਤਾ ਨਹੀਂ ਕਿਹੋ ਜਿਹੇ ਸਨ ਉਹ ਪਲ ਮੇਰੇ ਸਾਥੀ। ਖਾਬਾਂ ਦੇ ਮਹਿਲ ਅੱਖਾਂ ਖੁੱਲਣ ਸਾਰ ਢਹਿ ਗਏ, ਬਸ ਪਛਤਾਵਾ ਇਹ ਪਲ ਬੁਰੇ ਜਾਂ ਬੁਰੇ ਸਨ ਉਹ ਪਲ ਮੇਰੇ ਸਾਥੀ। ਇਹ ਪਲ ਬੁਰੇ ਜਾਂ ਬੁਰੇ ਸਨ ਉਹ ਪਲ ਮੇਰੇ ਸਾਥੀ। ਧੰਨਵਾਦ। ਅਗਲੀ ਕਵਿਤਾ ਹੈ ਕਸਮ। ਨਜ਼ਮ ਬਣ ਆ ਜਾ ਭਾਵੇਂ ਗਜ਼ਲ ਬਣ ਆ ਜਾ ਮੇਰੇ ਕੋਲ ਕੋਈ ਕਲਮ ਬਣ ਆ ਜਾ। ਨਜ਼ਮ ਬਣ ਆ ਜਾ ਭਾਵੇਂ ਗਜ਼ਲ ਬਣ ਆ ਜਾ ਮੇਰੇ ਕੋਲ ਕੋਈ ਕਲਮ ਬਣ ਆ ਜਾ। ਨਵੀਂ ਦੇ ਕੋਈ ਪੇੜ ਭਰ ਭਰ ਡੁੱਲੇ ਮੇਰਾ ਨੀਰ, ਆ ਜਾ ਮੇਰੇ ਕੋਲ ਕੋਈ ਜ਼ਖਮ ਬਣ ਆ ਜਾ। ਕਰ ਜਨਮਾਂ ਦਾ ਵਾਅਦਾ ਰਹੀ ਯੁੱਗਾਂ ਤੱਕ ਸਾਥ, ਕਰ ਜਨਮਾਂ ਦਾ ਵਾਅਦਾ ਰਹੀ ਯੁੱਗਾਂ ਤੱਕ ਸਾਥ, ਆ ਜਾ ਮੇਰੇ ਕੋਲ ਕੋਈ ਕਸਮ ਬਣ ਆ ਜਾ ਮੇਰੇ ਕੋਲ ਕੋਈ ਕਸਮ ਬਣ ਆ ਜਾ। ਧੰਨਵਾਦ। ਅਗਲੀ ਕਵਿਤਾ ਹੈ ਢਲਦੀ ਸ਼ਾਮ। ਜਦੋਂ ਮਿਲਿਆ ਨਾ ਮੈਨੂੰ ਪਿਆਰ ਤੇਰਾ, ਮੈਂ ਕਾਮ ਦਾ ਪੱਲਾ ਫੜ ਲਿਆ। ਜਦੋਂ ਮਿਲਿਆ ਨਾ ਮੈਨੂੰ ਪਿਆਰ ਤੇਰਾ, ਮੈਂ ਕਾਮ ਦਾ ਪੱਲਾ ਫੜ ਲਿਆ। ਨਾ ਖੁਦਾ ਨੇ ਮੰਨੀ ਦੁਆ ਮੇਰੀ, ਮੈਂ ਸ਼ੈਤਾਨ ਦਾ ਪੱਲਾ ਫੜ ਲਿਆ। ਇਨਸਾਨ ਤਾਂ ਬਣਨਾ ਔਖਾ ਏ, ਪਰ ਸੌਖਾ ਬਣਨਾ ਸ਼ੈਤਾਨ ਜਿਹਾ। ਛੱਡ ਕੇ ਪਿਆਰ ਵਫਾ ਮਸ਼ਹੂਰੀ, ਮੈਂ ਬਦਨਾਮ ਦਾ ਪੱਲਾ ਫੜ ਲਿਆ। ਕੀਤੀ ਵਫਾ ਪਰ ਨਾ ਵਫਾ ਮਿਲੀ, ਮੇਰੇ ਨਾਲ ਮੇਰੀ ਕਵਿਤਾ ਖਫਾ ਮਿਲੀ। ਬੜੇ ਪੀਤੇ ਅੰਮ੍ਰਿਤ ਬਾਟੇ ਮੈਂ, ਹੁਣ ਮੈਂ ਜਾਮ ਦਾ ਪੱਲਾ ਫੜ ਲਿਆ। ਕੀਤੀ ਵਫਾ ਪਰ ਨਾ ਵਫਾ ਮਿਲੀ, ਮੇਰੇ ਨਾਲ ਮੇਰੀ ਕਵਿਤਾ ਖਫਾ ਮਿਲੀ। ਬੜੇ ਪੀਤੇ ਅੰਮ੍ਰਿਤ ਬਾਟੇ ਮੈਂ, ਹੁਣ ਮੈਂ ਜਾਮ ਦਾ ਪੱਲਾ ਫੜ ਲਿਆ। ਮੈਂ ਜਿਸ ਨੂੰ ਵੀ ਜੀ ਆਖਿਆ, ਉਹਨੇ ਅੱਗੋਂ ਕੀ ਆਖਿਆ। ਮੈਂ ਅੱਜ ਸਭ ਪੀ ਆਖਿਆ, ਮੈਂ ਅੱਜ ਸਭ ਪੀ ਆਖਿਆ। ਪਹਿਲਾਂ ਹਰ ਕਵਿਤਾ ਦਾ ਉਦੇ ਪ੍ਰਭਾਤ ਸਮੇਂ ਹੋਇਆ, ਹੁਣ ਪਾੜ ਦਿੱਤੇ ਮੈਂ ਸਭ ਵਰਗੇ, ਬਸ ਢਲਦੀ ਸ਼ਾਮ ਦਾ ਪੱਲਾ ਫੜ ਲਿਆ। ਹੁਣ ਪਾੜ ਦਿੱਤੇ ਮੈਂ ਸਭ ਵਰਗੇ, ਬਸ ਢਲਦੀ ਸ਼ਾਮ ਦਾ ਪੱਲਾ ਫੜ ਲਿਆ। ਧੰਨਵਾਦ।
ਹਰਜਿੰਦਰ ਜੀਤ ਸਿੰਘ ਮਾਨ ਦੀ ਪੁਸਤਕ ਮਨ ਅਟਕਿਆ ਬੇਪਰਵਾਹ ਦੇ ਨਾਲ ਦੀ ਅਖੀਰਲੀ ਕਵਿਤਾ ਹੈ ਮਹਿਰਮਾਂ। ਜ਼ੁਲਫਾਂ ਗਜ਼ ਕੁ ਲੰਮੀਆਂ, ਫੇਰਾਂ ਵਾਲਾਂ ਦੇ ਵਿੱਚ ਕੰਘੀਆਂ, ਇੱਕ ਚੰਦ ਦੇ ਬਾਝੋਂ ਮਹਿਰਮਾਂ, ਇਹ ਰਾਤਾਂ ਕਿੰਜ ਨੇ ਲੰਘੀਆਂ। ਜ਼ੁਲਫਾਂ ਗਜ਼ ਕੁ ਲੰਮੀਆਂ, ਫੇਰਾਂ ਵਾਲਾਂ ਦੇ ਵਿੱਚ ਕੰਘੀਆਂ, ਇੱਕ ਚੰਦ ਦੇ ਬਾਝੋਂ ਮਹਿਰਮਾਂ, ਇਹ ਰਾਤਾਂ ਕਿੰਜ ਨੇ ਲੰਘੀਆਂ। ਮਾਨ ਸਰੋਵਰ ਚੁੱਭੀ ਲਾ ਮੈਂ, ਮੋਤੀ ਤੇਰੀ ਯਾਦ ਦਾ ਖਾ ਲਿਆ, ਉਹ ਵੇਲਾ ਪੂਰਨਮਾਸ਼ੀ ਸੀ ਜਦੋਂ ਤੂੰ ਸੀ ਹੋਠੀ ਲਾ ਲਿਆ। ਉਹ ਵੇਲੇ ਮੁੜ ਨਾ ਆਏ ਜਦੋਂ ਮਿਲੇ ਸਨ ਸੂਰਜ ਤੇ ਕਿਰਨ, ਉਹ ਵੇਲੇ ਮੁੜ ਨਾ ਆਏ ਜਦ ਮਿਲੇ ਸਨ ਸੂਰਜ ਤੇ ਕਿਰਨ, ਮੇਰੀ ਰੂਹ ਨੂੰ ਚਰਦਾ ਰਹਿੰਦਾ ਹੈ ਤੇਰੀਆਂ ਯਾਦਾਂ ਦਾ ਹਿਰਨ। ਕਦੇ ਕਦੇ ਮੈਂ ਸੋਚਾਂ ਕਿ ਘੁੱਟ ਲਵਾਂ ਸਾਹ ਆਪਣੇ, ਪਰ ਉਸ ਰੂਹ ਨੂੰ ਕਿੰਜ ਮਾਰਾਂ ਜੋ ਤੂੰ ਕਰਾ ਗਿਆ ਨਾ ਆਪਣੇ। ਕਿੰਜ ਬੂਟਾ ਤੇਰੇ ਪਿਆਰ ਦਾ ਮੈਂ ਧਰਤ ਆਪਣੀ ਤੇ ਪਾਲਿਆ, ਆਖਰੀ ਹੰਝੂ ਤੇਰੀ ਯਾਦ ਦਾ ਦਿਲ 'ਚ ਚਿਰਾਂ ਤੋਂ ਸੰਭਾਲਿਆ। ਯਾਦਾਂ ਦਾ ਦੀਵਾ ਬੁੱਝ ਚੱਲਿਆ, ਇਸ਼ਕ ਹਨੇਰੇ ਦੇ ਵਿੱਚ ਰੁਲ ਚੱਲਿਆ, ਕਿਹੋ ਜਿਹਾ ਏ ਬੇਦਰਦ ਤੂੰ ਜੋ ਖਿਆਲ ਵੀ ਮੇਰਾ ਭੁੱਲ ਚੱਲਿਆ। ਯਾਦਾਂ ਦਾ ਦੀਵਾ ਬੁੱਝ ਚੱਲਿਆ, ਇਸ਼ਕ ਹਨੇਰੇ ਦੇ ਵਿੱਚ ਰੁਲ ਚੱਲਿਆ, ਕਿਹੋ ਜਿਹਾ ਏ ਬੇਦਰਦ ਤੂੰ ਜੋ ਖਿਆਲ ਵੀ ਮੇਰਾ ਭੁੱਲ ਚੱਲਿਆ। ਧੰਨਵਾਦ।